Hello, dear friends. I again welcome you to our YouTube channel, which is exclusively for preparation of government job exams. Today, we will learn about scientific instruments used to measure various entities. This lecture is particularly based on previous paper analysis of NTPC and SSC exams. Kindly subscribe our channel and tap the bell icon for new updates. Okay, so friends, without wasting time, ਆਪਾਂ ਆਪਣੀ ਪਹਿਲੀ slide ਤੇ ਚੱਲਦੇ ਹਾਂ. Altimeter is used to measure altitudes of mountains. And what is altitude? Altitude ਕੀ ਹੁੰਦਾ ਜੀ? Altitude is the height. So it is an essential part or essential part of the toolkit of mountain climbers. This is anemometer. Anemometer ਕੀ ਚੀਜ਼ ਹੁੰਦੀ ਹੈ ਜੀ? It is actually an instrument which is used to measure wind direction. It is basic part of ships which help the sailors to detect wind flow. Okay. So next slide ਤੇ ਆਪਣਾ ਹੈਗਾ ਜੀ audiometer. What is audiometer? This instrument actually measures the sound intensity. Okay, and SI unit of sound is decibel, and it is symbolized as dB. Okay, human ear can bear the sound between 60 to 140 decibels. Okay, human ear ਦੀ ਜੀ capacity ਹੈ ਜੀ ਇਹ ਹੈਗੀ ਹੈ lowest range ਹੈਗੀ ਹੈ 60 decibel and maximum range ਹੈਗੀ ਹੈ ਜੀ 140 decibels. Okay, so ਜਿਹੜੀ 140 decibel ਤੋਂ ਉੱਪਰ ਜਿਹੜੀ ਸਾਊਂਡ ਹੁੰਦੀ ਹੈ ਉਹਨੂੰ ਕੈਟੇਗਰਾਈਜ਼ ਕੀਤਾ ਜਾਂਦਾ ਐਜ਼ ਅ ਸਾਊਂਡ ਪੋਲਿਊਸ਼ਨ ਔਰ noise pollution. Okay, ਜਿਹੜੀ range ਹੈਗੀ ਹੈ ਜੀ human ear ਦੀ that is 120 decibels. Okay, let us go to the next slide. It is barometer. Now barometer ਕੀ ਚੀਜ਼ ਹੈ ਜੀ? It is a device which is used to measure atmospheric pressure. Okay, SI unit ਜਿਹੜਾ ਹੈਗਾ ਜੀ pressure ਦਾ that is Pascal. This one is Pascal. Okay, and common unit ਜਿਹੜਾ ਹੈਗਾ that is bar. Now what is one bar? One bar is the pressure exerted by 760 mm of mercury. Okay, this is the chemical formula for mercury. Okay, ਜਿਹੜਾ ਆਪਣਾ ਜੀ atmospheric pressure decreases with height. ਜਿਵੇਂ ਜਿਵੇਂ ਹਾਈਟ ਵੱਧਦੀ ਰਹਿੰਦੀ ਹੈ ਉਵੇਂ ਜਿਹੜਾ ਆਪਣਾ ਐਟਮੋਸਫੇਰਿਕ ਪ੍ਰੈਸ਼ਰ ਹੈ ਉਹ ਘੱਟ ਹੁੰਦਾ ਰਹਿੰਦਾ ਐਂਡ ਇਟ ਇਨਕਰੀਜ਼ਸ ਵਿਦ ਡੈਪਥ. ਜਿਵੇਂ ਕਿ ਆਪਾਂ ਪਾਣੀ ਦੇ ਅੰਦਰ ਜਾਵਾਂਗੇ ਜਾਂ ਜਿਵੇਂ ਆਪਾਂ ਸਮੁੰਦਰ ਦੇ ਅੰਦਰ ਜਾਂਦੇ ਰਵਾਂਗੇ ਤਾਂ ਜਿਹੜਾ ਐਟਮੋਸਫੇਰਿਕ ਪ੍ਰੈਸ਼ਰ ਹੈ ਉਹ ਉਦਾਂ ਵੱਧਦਾ ਰਹੇਗਾ. ਠੀਕ ਹੈ ਜੀ. At sea level, this is an important question ji. At sea level, atmospheric pressure is 1.01325 bars. This quantity is the ਰੱਟਾ ਲਾਉਣ ਵਾਲੀ ਗੱਲ ਹੈ ਜੀ. ਇੰਨੇ ਬਾਰ ਆਪਣਾ ਪ੍ਰੈਸ਼ਰ ਹੁੰਦਾ ਜੀ. ਓਕੇ, ਸੋ ਨੈਕਸਟ ਸਲਾਈਡ ਦੇ ਵਿੱਚ ਹੈਗਾ ਜੀ ਆਪਣੇ ਬੋਲੋਮੀਟਰ. ਬੋਲੋਮੀਟਰ ਕੀ ਚੀਜ਼ ਹੈ? ਇਟ ਇਜ਼ ਐਕਚੁਅਲੀ ਐਨ ਇੰਸਟਰੂਮੈਂਟ ਵਿਚ ਮੈਜਰਸ ਦੀ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨਸ. ਬਈ ਜਿਹੜੀਆਂ ਇਲੈਕਟ੍ਰੋਮੈਗਨੈਟਿਕ ਰੇਡੀਏਸ਼ਨਸ ਹੁੰਦੀਆਂ ਉਹਨਾਂ ਨੂੰ ਮੈਜਰ ਕਰਨ ਲਈ ਕਿਹੜੀ ਚੀਜ਼ ਯੂਜ਼ ਹੁੰਦੀ ਹੈ? ਦੈਟ ਇਜ਼ ਬੋਲੋਮੀਟਰ. ਓਕੇ, ਸੋ ਜਿਹੜਾ ਬੋਲੋਮੀਟਰ ਹੈ ਇਟ ਇਜ਼ ਵੈਰੀ ਯੂਜ਼ਫੁਲ ਇਨ ਦੀ ਐਕਸਪੈਰੀਮੈਂਟੇਸ਼ਨਸ ਇਨ ਐਸਟਰੋਨੋਮੀ. ਜੋ ਆਪਾਂ ਸਪੇਸ ਦੀ ਜਾਂ ਆਪਾਂ ਰੇਡੀਏਸ਼ਨਸ ਦੀ ਗੱਲ ਕਰਦੇ ਹਾਂ, ਆਪਾਂ ਦੇਖਣੀ ਹੁੰਦੀ ਹੈ ਇਲੈਕਟ੍ਰੋਮੈਗਨੈਟਿਕ ਇਫੈਕਟ ਦੀਆਂ ਜਿਹੜੀਆਂ ਰੇਡੀਏਸ਼ਨਸ ਪੈਦਾ ਹੁੰਦੀਆਂ ਉਹ ਤੋਂ ਜਿਹੜੀਆਂ ਆਪਾਂ ਦੇਖਣੀਆਂ ਹੁੰਦੀਆਂ ਉਹਦੀ ਥਰਮਲ ਇਮੇਜਿੰਗ ਕਰਨ ਵਾਸਤੇ ਆਪਾਂ ਕੀ ਚੀਜ਼ ਯੂਜ਼ ਕਰਦੇ ਹਾਂ? ਮਾਈਕਰੋ ਬੋਲੋਮੀਟਰਸ ਔਰ ਬੋਲੋਮੀਟਰ ਵੀ ਕਹਿੰਦੇ ਇਹਨੂੰ ਆਪਾਂ ਯੂਜ਼ ਕਰਦੇ ਹਾਂ, ਜਿਹੜੀ ਕਿ ਡਿਵਾਈਸ ਤੁਹਾਡੇ ਸਾਹਮਣੇ ਪਿਕਚਰ ਦੇ ਵਿੱਚ ਉਹਦਾ ਫਿਗਰ ਹੈਗੀ ਹੈ ਜੀ. ਓਕੇ, ਸੋ next is calorimeter. Calorimeter ਕੀ ਚੀਜ਼ ਹੈ? It is the device which is used to measure quantity of heat liberated during chemical reactions. Okay, ਬਈ chemical reactions ਦੋ ਤਰ੍ਹਾਂ ਦੀਆਂ ਹੁੰਦੀਆਂ, endothermic and exothermic. Okay ਜੀ, endothermic reactions ਉਹ reactions ਹੁੰਦੀਆਂ ਜਿਨ੍ਹਾਂ ਨੂੰ ਆਪਾਂ bonds ਨੂੰ chemical bonds ਨੂੰ ਤੋੜਨ ਲਈ ਆਪਾਂ ਨੂੰ એનર્ਜੀ ਦੇਣੀ ਪੈਂਦੀ ਹੈ. Okay, and exothermic reactions ਕਿਹੜੀਆਂ ਹੁੰਦੀਆਂ ਜਿਨ੍ਹਾਂ ਦੇ ਦੌਰਾਨ ਜਦੋਂ ਉਹ bonds ਟੁੱਟਦੇ ਨੇ ਤਾਂ ਉਹ એનર્ਜੀ ਲਿਬਰੇਟ ਕਰਦੇ ਨੇ. Okay, ਸੋ ਜਿੰਨੀ ਵੀ ਆਪਣੀਆਂ ਫੂਡ ਆਈਟਮਸ ਹੈ ਉਹਨਾਂ ਦੇ ਤੁਸੀਂ ਕਿਤੇ ਵੀ ਪੈਕਿੰਗ ਜਿਹੜੀਆਂ ਪੈਕਡ ਆਈਟਮਸ ਹੁੰਦੀਆਂ ਉਹਦੇ ਵਿੱਚ ਦੇਖਿਆ ਹੋਊਗਾ ਕਿਤੇ ਲਿਖਿਆ ਹੁੰਦਾ ਵੀ ਇੰਨੇ ਕੈਲੋਰੀਜ਼ ਆਫ એનર્ਜੀ ਹੁੰਦੀ ਹੈ ਜੀ. ਠੀਕ ਹੈ, ਸੋ ਐਕਚੁਅਲੀ ਜਿਹੜੀ ਕੈਲੋਰੀਜ਼ ਹੈ ਇਟ ਇਜ਼ ਅ ਯੂਨਿਟ ਆਫ ਹੀਟ. ਮਤਲਬ ਕਿ ਜੇ ਆਪਾਂ ਉਸ ਜਿਹੜੀ ਕੁਆਂਟੀਟੀ ਪੈਕਡ ਹੈਗੀ ਜੇ ਆਪਾਂ ਉਸ 1 ਗ੍ਰਾਮ ਨੂੰ ਆਪਾਂ ਹੀਟ ਕਰਾਂਗੇ ਤਾਂ ਉਹ ਕਿੰਨੇ ਕੈਲੋਰੀਜ਼ એનર્ਜੀ ਇੰਪਾਰਟ ਕਰੇਗਾ ਆਪਣੀ ਬੋਡੀ ਅੰਦਰ ਜਾ ਕੇ ਵੀ ਤਾਂ ਉਸ ਨੂੰ ਟੁੱਟਣਾ ਹੀ ਹੁੰਦਾ. ਜਦੋਂ ਬੌਂਡਸ ਟੁੱਟਦੇ ਆ ਉਹਦੇ ਅੰਦਰ ਜਾ ਕੇ ਤਾਂ ਉਹਦੀ ਕਿੰਨੀ ਹੀਟ ਨਿਕਲੇਗੀ ਜਾਂ ਕਿੰਨੀ ਆਪਾਂ ਨੂੰ એનર્ਜੀ ਦੇਵੇਗੀ ਉਹਨੂੰ ਆਪਾਂ ਕਿਵੇਂ ਯੂਜ਼ ਕਰਦੇ ਹੈਗੇ ਆ? ਕੈਲੋਰੀਜ਼ ਵਿੱਚ ਆਪਾਂ ਉਹਨੂੰ ਮੈਜ਼ਰ ਕਰਦੇ. ਠੀਕ ਹੈ ਜੀ. ਸੋ ਇਹ ਜਿਹੜਾ ਸੀ ਇਹ ਕਾਮਨ ਯੂਨਿਟ ਹੈਗਾ. SI ਯੂਨਿਟ ਆਫ ਹੀਟ ਜਿਹੜਾ ਹੈਗਾ that is joule. Okay, so one of the important question is again 1 calorie ਕਿੰਨੇ ਜੂਲ ਦੇ ਬਰਾਬਰ ਹੁੰਦੀ ਹੈ? 1 calorie is equal to 4.184 joules ਹੁੰਦੀ ਹੈ ਜੀ. Okay, so this is our calorimeter. ਜੋ ਡਾਇਗਰਾਮ ਹੈ ਆਪਣੇ ਕੋਲੇ ਇੱਕ ਹੀ ਹੈ calorimeter ਦੀ ਹੈ. Chronometer ਕੀ ਚੀਜ਼ ਹੈ? Actually it is used to measure longitude for navigational purposes. Okay, it is a part of chronographic wristwatches ਵਿੱਚ ਵੀ ਆਪਣੇ chronograph ਆਉਂਦਾ ਜੀ. This is a diagram of chronograph. ਆ ਜਿਹੜਾ longitude ਨੂੰ measure ਕਰਨ ਦੀ ਖਾਤਰ ਇਹ ਚੀਜ਼ ਯੂਜ਼ ਹੁੰਦੀ ਹੈ ਜੀ. Okay,
This one is crescograph. So crescograph की चीज है जी, it is a device which is used to measure growth pattern in plants. मतलब कि देखो जी, आ जिਵੇਂ crescograph ਤੁਹਾਡੇ ਸਾਹਮਣੇ ਪਿਕਚਰ ਦੇ ਸ਼ੋ ਹੋ ਰਿਹਾ, ਠੀਕ ਹੈ ਜੀ। ਸੋ ਇਸ ਨੂੰ ਕਿਤੇ ਬੰਨਿਆ ਜਾਂਦਾ ਹੈ ਪਲਾਂਟ ਦੇ ਨਾਲ, ਇੱਕ ਡੈਫੀਨਿਟ ਹਾਈਟ ਦੇ ਉੱਤੇ ਬੰਨ ਦਿੱਤਾ ਜਾਂਦਾ ਹੈ, ਤੇ ਇਹ ਇਸ ਜਗ੍ਹਾ ਤੋਂ ਪੁਲੀ ਤੋਂ ਹੁੰਦਾ ਹੋਇਆ ਦੈਟ ਵਨ ਇੱਥੇ ਇਹਨੂੰ ਟਰਨ ਕਰਦਾ ਹੋਇਆ, ਤੇ ਇੱਥੇ ਆਪਣੇ ਕੋਲੇ ਜਿਹੜਾ ਮੈਜਰਿੰਗ ਡਿਵਾਈਸ ਹੁੰਦੀ ਹੈ ਜੀ, ਠੀਕ ਹੈ। ਸੋ ਮੈਜਰਿੰਗ ਡਿਵਾਈਸ ਆਪਣੇ ਕੋਲੇ ਐਦਾਂ ਆਪਾਂ ਨੂੰ ਗ੍ਰਾਫ ਬਣਾ ਕੇ ਦਿੰਦੀ ਹੈ, ਇਸ ਜਗ੍ਹਾ ਦੇ ਉੱਪਰ ਗ੍ਰਾਫ ਲੱਗਿਆ ਹੁੰਦਾ ਜੀ, ਠੀਕ ਹੈ। ਸੋ ਗ੍ਰਾਫ ਦੇ ਉੱਤੇ ਆ ਪੈਟਰਨਸ ਬਣ ਜਾਂਦੇ, ਇੱਥੋਂ ਆਪਾਂ ਨੂੰ ਪਤਾ ਲੱਗਦਾ ਵੀ ਇਹ ਪਲਾਂਟ ਦੀ ਜਿਹੜੀ ਹੈਗੀ ਹੈ ਗਰੋਥ ਕਿਸ ਪੈਟਰਨ ਦੇ ਉੱਤੇ ਹੋ ਰਹੀ ਹੈ ਜੀ। ਨੈਕਸਟ ਡਾਇਨਾਮੋ। ਡਾਇਨਾਮੋ ਇਜ਼ ਅ ਡਿਵਾਈਸ ਦੈਟ ਕਨਵਰਟਸ ਮਕੈਨੀਕਲ એનર્ਜੀ ਇਨਟੂ ਇਲੈਕਟ੍ਰੀਕਲ એનર્ਜੀ, ਠੀਕ ਹੈ। ਇਟ ਇਜ਼ ਐਨ ਇੰਪੋਰਟੈਂਟ ਡਿਵਾਈਸ। ਜਿਵੇਂ ਕਿ ਕੀ ਕੀਤਾ ਜਾਂਦਾ, ਪੁਲੀ ਦੇ ਨਾਲ ਇੱਕ ਆਪਾਂ ਜਦੋਂ ਇੱਕ ਕੰਡਿਊਸਿਵ ਮਟੀਰੀਅਲ ਲੱਗਿਆ ਹੁੰਦਾ ਜੀ, ਆ ਕੰਡਕਟਰ ਲੱਗਿਆ ਹੁੰਦਾ, ਇੱਥੇ ਕੰਡਕਟਿੰਗ ਵਾਇਰ ਲੱਗੀ ਹੁੰਦੀ ਹੈ, ਇਹ ਮੈਗਨੈਟਿਕ ਇਫੈਕਟ ਦੇ ਅੰਡਰ ਜਦੋਂ ਆਪਾਂ ਇਸ ਨੂੰ ਮਕੈਨੀਕਲੀ ਘੁਮਾਵਾਂਗੇ ਤਾਂ ਇੱਥੋਂ ਕੀ ਹੈ ਇਲੈਕਟ੍ਰੀਕਲ એનર્ਜੀ ਪ੍ਰੋਡਿਊਸ ਹੁੰਦੀ ਹੈ, ਜਿਹਨੂੰ ਕੀ ਕਿਹਾ ਜਾਂਦਾ, ਇਸ ਇੰਸਟਰੂਮੈਂਟ ਨੂੰ ਕੀ ਕਿਹਾ ਜਾਂਦਾ ਜੀ, ਡਾਇਨਾਮੋ ਕਿਹਾ ਜਾਂਦਾ ਜੀ। Next is electrometer. Electrometer is used to measure very small potential differences in electric current. ਜਿਵੇਂ ਆਪਾਂ ਗੱਲ ਕੀਤੀ ਸੀ, what is electric current? Electric current is actually the flow of electrons. ਜਿਹੜੇ electrons ਹੁੰਦੇ ਆ ਉਹ flow ਕਰਦੇ ਆ। Electrons are negative charged particles. Electrons ਕੀ ਹੁੰਦੇ ਆ ਜੀ, ਨੈਗੇਟਿਵਲੀ ਚਾਰਜ ਪਾਰਟੀਕਲਸ ਹੁੰਦੇ ਆ। ਇਹ ਫਲੋ ਕਿੱਥੋਂ ਕਰਦੇ ਆ ਵੀ, ਹਾਈ ਪੋਟੈਂਸ਼ੀਅਲ ਟੂ ਲੋ ਪੋਟੈਂਸ਼ੀਅਲ, ਮਤਲਬ ਕਿ ਜਿੱਤਲੇ ਪਾਸੇ ਨੂੰ ਲੋ ਪੋਟੈਂਸ਼ੀਅਲ ਹੁੰਦਾ ਹੈ ਉਧਰਲੇ ਪਾਸੇ ਨੂੰ ਇਹ ਫਲੋ ਕਰਦੇ ਹੈਗੇ, ਠੀਕ ਹੈ। ਸੋ ਜਿਹੜਾ ਜਿਹੜੇ ਪੋਟੈਂਸ਼ੀਅਲ ਡਿਫਰੈਂਸ ਹੁੰਦਾ ਹੈ ਇਹਨੂੰ ਮੈਜ਼ਰ ਕਰਨ ਦੇ ਖਾਤਰ ਜਿਹੜੀ ਡਿਵਾਈਸ ਯੂਜ਼ ਹੁੰਦੀ ਹੈ ਦੈਟ ਇਜ਼ ਇਲੈਕਟ੍ਰੋਮੀਟਰ। ਦੇਖੋ ਜੀ ਆਪਣੇ ਕੋਲੇ ਸਾਹਮਣੇ ਐਗਜ਼ਾਮਪਲ ਦੇ ਤੌਰ ਤੇ ਆਪਣੇ ਕੋਲੇ ਇੱਕ ਫਿਗਰ ਹੈਗੀ ਹੈ, ਜਿਹੜੇ ਕਿ ਆਮ ਜਿਹੜੇ ਇਲੈਕਟ੍ਰੀਕਲ ਵਿਸ਼ੇ ਨਾਲ ਸੰਬੰਧ ਰੱਖਦੇ ਜਿਹੜੇ ਵੀ ਹੁੰਦੇ ਇਲੈਕਟ੍ਰੀਸ਼ੀਅਨਸ ਹੁੰਦੇ ਆ ਉਹਨਾਂ ਕੋਲੇ ਇਹ ਡਿਵਾਈਸ ਜ਼ਰੂਰ ਮਿਲਦੀ ਹੈ ਜੀ, ਓਕੇ। ਨੈਕਸਟ ਇਜ਼ ਐਂਡੋਸਕੋਪ। ਸੋ ਵਾਟ ਇਜ਼ ਐਂਡੋਸਕੋਪ? ਇਟ ਇਜ਼ ਮੈਡੀਕਲੀ ਯੂਜ਼ਡ ਟੂ ਸੀ ਦੀ ਇੰਟਰਨਲ ਆਰਗਨਸ। ਜਿਵੇਂ ਕਿ ਤੁਹਾਡੇ ਕੋਲ ਸਾਹਮਣੇ ਪਿਕ ਦੇ ਵਿੱਚ ਹੈਗਾ ਜੀ, ਆਪਣੇ ਇੱਕ ਕੈਮਰਾ ਲੱਗਿਆ ਹੁੰਦਾ ਇੱਕ ਸਾਹਮਣੇ ਬਿਲਕੁਲ ਪਾਈਪ ਦੇ ਅੱਗੇ, ਠੀਕ ਹੈ। ਉਹਨੂੰ ਆਪਾਂ ਇਨਸਰਟ ਕੀਤਾ ਜਾਂਦਾ ਹੈਗਾ ਮਾਊਥ ਦੇ ਵਿੱਚ ਦੀ, ਤੇ ਆਪਣੇ ਪੇਟ ਦੇ ਅੰਦਰ ਜਾਂ ਲਿਵਰ ਦੀ ਇਨਫੈਕਸ਼ਨਸ ਦੇਖਣ ਲਈ ਇਹ ਬਹੁਤ ਇੰਪੋਰਟੈਂਟ ਜੀ ਇੱਕ ਜਿਹੜਾ ਹੈਗਾ ਚੀਜ਼ ਹੈਗੀ ਹੈ। ਨੈਕਸਟ ਇੰਸਟਰੂਮੈਂਟ ਇਜ਼ EEG. EEG ਸਟੈਂਡਸ ਫॉर ਇਲੈਕਟ੍ਰੋਐਨਸਫੈਲੋਗ੍ਰਾਮ, ਓਕੇ। ਸੋ ਇਹ ਇੰਸਟਰੂਮੈਂਟ ਕੀ ਕਰਦਾ ਜੀ, ਇਟ ਮੈਜਰਸ ਐਂਡ ਰਿਕਾਰਡਸ ਇਲੈਕਟ੍ਰੀਕਲ ਐਕਟੀਵਿਟੀ ਆਫ ਬ੍ਰੇਨ। ਵੀ ਜੋ ਬ੍ਰੇਨ ਦੀ ਆਪਣੀ ਕੋਈ ਵੀ ਇਲੈਕਟ੍ਰੀਕਲ ਐਕਟੀਵਿਟੀ ਹੈ ਉਸ ਨੂੰ ਮੈਜ਼ਰ ਕਰਨ ਦੀ ਖਾਤਰ ਕਿਹੜੀ ਡਿਵਾਈਸ ਯੂਜ਼ ਹੁੰਦੀ, ਦੈਟ ਇਜ਼ EEG। ਜਿਹੜਾ ਗ੍ਰਾਫ ਇਹਦੇ ਨਾਲ ਬਣਦਾ ਜੀ, ਇਲੈਕਟ੍ਰੋਨਿਕ ਇੰਪਲਸਿਸ ਨਾਲ ਜਿਹੜਾ ਗ੍ਰਾਫ ਇਹ ਡਿਵਾਈਸ ਬਣਾਉਂਦੀ ਹੈ ਉਹਨੂੰ ਕਿਹਾ ਜਾਂਦਾ ਜੀ ਇਲੈਕਟ੍ਰੋਐਨਸਫੈਲੋਗ੍ਰਾਫ, ਓਕੇ। ਸੋ ਗੋਇੰਗ ਟੂ ਅਵਰ ਨੈਕਸਟ ਸਲਾਈਡ, ਇਹ ਹੈਗਾ ਜੀ ਆਪਣੇ ਕੋਲ ਇਲੈਕਟ੍ਰੋਕਾਰਡੀਓਗ੍ਰਾਮ, ECG, okay. So this device is used to measure electrical activity of heart. मतलब कि जो अपने हार्ट ਦੀਆਂ electrical impulses ਹੁੰਦੀ ਹੈ ਉਹਨੂੰ ਮੈਜ਼ਰ ਕਰਨ ਦੀ ਖਾਤਰ ਕੀ ਚੀਜ਼ ਯੂਜ਼ ਹੁੰਦੀ ਹੈ ਜੀ, ਇਲੈਕਟ੍ਰੋਕਾਰਡੀਓਗ੍ਰਾਮ, ਓਕੇ। ਸੋ ਬਈ ਜਿਹੜਾ ਇਲੈਕਟ੍ਰੋਕਾਰਡੀਓਗ੍ਰਾਫ ਹੈਗਾ ਇਹਦੇ ਕੰਪੋਨੈਂਟਸ ਮੇਨ ਹੁੰਦੇ ਇਦਾਂ ਦਾ ਗ੍ਰਾਫ PQRST, ਦੇਖੋ PQRS ਤੇ T, ਓਕੇ। ਸੋ ਇਹਦੀ ਜੀ QRS ਕੰਪਲੈਕਸ ਹੈ ਜਿਹੜਾ, ਇਟ ਇਜ਼ ਐਨ ਇੰਪੋਰਟੈਂਟ ਕੰਪਲੈਕਸਿਟੀ, ਠੀਕ ਹੈ। ਜਦੋਂ S ਜਿਹੜੀ ਵੇਵ ਹੈਗੀ ਇਹਦੀ ਇਲੋਂਗੇਟਡ ਹੋ ਜਾਂਦੀ ਹੈ, ਇਹਨੂੰ ਜਦੋਂ ਫਲੈਟ ਹੋ ਜਾਂਦੀ ਹੈ ਇਹਨੂੰ ਕੀ ਕਹਿੰਦੇ ਆਪਾਂ, ਇਹਨੂੰ ਕਹਿੰਦੇ ਆਪਾਂ ਜੀ ਹਾਰਟ ਅਟੈਕ, ਸੀਵੀਅਰ ਹਾਰਟ ਅਟੈਕ, ਓਕੇ। ਨੈਕਸਟ ਹੈ ਜੀ ਫੈਥੋਮੀਟਰ। ਫੈਥੋਮੀਟਰ ਇਜ਼ ਐਕਚੁਅਲੀ ਅ ਡਿਵਾਈਸ ਵਿਚ ਇਜ਼ ਯੂਜ਼ਡ ਟੂ ਮੈਜ਼ਰ ਡੈਪਥ ਆਫ ਵਾਟਰ ਬੋਡੀਜ਼, ਓਕੇ। ਸੋ ਪਾਣੀ ਦੇ ਅੰਦਰ ਬਈ ਉਹਦੀ ਡੈਪਥ ਕਿੰਨੀ ਹੈਗੀ ਕਿਸੇ ਵਾਟਰ ਬੋਡੀ ਦੀ, ਕਿਸੇ ਪੌਂਡ ਦੀ, ਕਿਸੇ ਲੇਕ ਦੀ ਜਾਂ ਕਿਸੇ ਵੀ ਓਸ਼ੀਅਨ ਦੀ ਕਿੰਨੀ ਡੈਪਥ ਹੈਗੀ ਹੈ ਉਹ ਮੈਜ਼ਰ ਕਰਨ ਲਈ ਆਪਾਂ ਕਿਹੜੀ ਡਿਵਾਈਸ ਯੂਜ਼ ਕਰਦੇ ਹਾਂ, ਦੈਟ ਇਜ਼ ਫੈਥੋਮੀਟਰ। ਇਟ ਵਰਕਸ ਔਨ ਦੀ ਪ੍ਰਿੰਸੀਪਲ ਆਫ ਸੋਨਾਰ। ਸੋਨਾਰ ਦੀ ਫੁੱਲ ਫਾਰਮ ਬਈ ਇੱਕ ਇੰਪੋਰਟੈਂਟ ਕੁਐਸਚਨ ਹੈ, ਸੋਨਾਰ ਦੀ ਫੁੱਲ ਫਾਰਮ ਕੀ ਹੈ, ਸਾਊਂਡ ਨੈਵੀਗੇਸ਼ਨ ਰੇਂਜਿੰਗ। ਮਤਲਬ ਕਿ ਸ਼ਿਪ ਦੇ ਉੱਤੋਂ ਸਾਊਂਡ ਦੀਆਂ ਵੇਵਸ ਨੀਚੇ ਨੂੰ ਛੱਡੀਆਂ ਜਾਂਦੀਆਂ, ਜਦੋਂ ਸਾਊਂਡ ਦੀਆਂ ਵੇਵਸ ਟਕਰਾ ਕੇ ਵਾਪਸ ਟ੍ਰਾਂਸਮਿਟ ਹੋ ਕੇ ਵਾਪਸ ਆਉਂਦੀਆਂ ਹੈਗੀਆਂ ਤਾਂ ਇੱਥੇ ਜਿਹੜਾ ਜਦੋਂ ਰਿਸੀਵ ਹੁੰਦਾ ਸਿਗਨਲ ਤਾਂ ਉਹ ਮੈਜ਼ਰ ਕੀਤਾ ਜਾਂਦਾ। ਜਿਵੇਂ ਕਿ ਆਪਾਂ ਨੂੰ ਸਾਊਂਡ ਦੀ ਸਪੀਡ ਦਾ ਪਤਾ, ਇਟ ਇਜ਼ 330 ਮੀਟਰਸ ਪਰ ਸੈਕਿੰਡ ਸਪੀਡ ਹੁੰਦੀ ਹੈ ਜੀ, ਇਟ ਇਜ਼ 330 ਮੀਟਰਸ ਪਰ ਸੈਕਿੰਡ ਸਪੀਡ ਹੈ। ਸੋ ਉੱਥੋਂ ਆਪਾਂ ਪਤਾ ਕਰ ਸਕਦੇ ਵੀ ਕਿੰਨੇ ਟਾਈਮ ਦੇ ਵਿੱਚ ਆਵਾਜ਼ ਵਾਪਸ ਆਈ ਹੈ, ਦੈਨ ਆਪਾਂ ਉਸ ਤੋਂ ਆਪਾਂ ਦੇਖ ਸਕਦੇ ਵੀ ਕਿੰਨਾ ਡਿਸਟੈਂਸ ਉਸ ਸਾਊਂਡ ਨੇ ਉਸ ਸਮੇਂ ਦੇ ਵਿੱਚ ਕਵਰ ਕੀਤਾ ਜੀ, ਓਕੇ। ਨੈਕਸਟ ਇਜ਼ ਗਲਵੈਨੋਮੀਟਰ। ਗਲਵੈਨੋਮੀਟਰ ਇਜ਼ ਯੂਜ਼ਡ ਟੂ ਮੈਜ਼ਰ ਇਲੈਕਟ੍ਰੀਕਲ ਕਰੰਟ ਆਫ very small magnitude. Next is electroscope. Electroscope detects the presence of ਇਲੈਕਟ੍ਰੀਕਲ ਚਾਰਜ। ਇਹ ਇੱਕ ਤੁਹਾਨੂੰ ਮੈਂ ਇੱਕ ਬਹੁਤ ਛੋਟਾ ਐਕਸਪੈਰੀਮੈਂਟ ਵੀ ਦੱਸ ਦੇਣਾ ਜੀ ਇੱਥੇ। ਜਿਵੇਂ ਕਿ ਆਪਾਂ ਜਿਵੇਂ ਆਪਣੇ ਵਾਲਾਂ ਦੇ ਉੱਪਰ ਤੇਲ ਲੱਗਿਆ ਹੁੰਦਾ, ਜੇ ਆਪਾਂ ਸਕੇਲ ਨੂੰ ਆਪਾਂ ਆਪਣੇ ਵਾਲਾਂ ਤੇ ਘਸਾਈਏ ਐਂਡ ਜੇ ਆਪਾਂ ਪੇਪਰ ਦੇ ਨਿੱਕੇ ਨਿੱਕੇ ਪਾਰਟੀਕਲਸ ਕੋਲ ਲੈ ਕੇ ਜਾਈਏ ਤਾਂ ਪੇਪਰ ਦੇ ਜਿਹੜੇ ਪਾਰਟੀਕਲਸ ਹੈ ਉਹ ਸਕੇਲ ਦੇ ਵੱਲ ਕੀ ਹੋ ਜਾਣਗੇ ਜੀ, ਅਟਰੈਕਟ ਹੋ ਜਾਣਗੇ। ਇਟ ਮੀਨਸ ਜਦੋਂ ਆਪਾਂ ਉਹ ਚੀਜ਼ ਨੂੰ
ਇੱਕ ਇਲੈਕਟ੍ਰੀਕਲੀ ਚਾਰਜ ਕਰਤਾ ਤਾਂ ਇੱਥੇ ਪੋਜ਼ਿਟਿਵ ਤੇ ਨੈਗੇਟਿਵ ਚਾਰਜ ਆਪਸ ਅਟਰੈਕਟ ਕਰਦੇ ਨੇ। ਤਾਂ ਨੈਕਸਟ ਵਨ ਇਜ਼ ਹਿਪਸੋਮੀਟਰ। ਹਿਪਸੋਮੀਟਰ ਕੀ ਚੀਜ਼ ਹੈ ਜੀ? ਇਟ ਇਜ਼ ਅ ਡਿਵਾਈਸ ਟੂ ਡਿਟਰਮਾਈਨ ਬੋਇਲਿੰਗ ਪੁਆਇੰਟ ਆਫ ਲਿਕੁਇਡਸ। ਜਿਵੇਂ ਕਿ ਆਪਾਂ ਕੀ ਕਰਦੇ ਹਾਂ ਜੀ, ਤੁਹਾਡੇ ਸਾਹਮਣੇ ਡਾਇਗਰਾਮ ਦੇਖੋ ਜੀ, ਤੁਹਾਡੇ ਸਾਹਮਣੇ ਪਿਕਚਰ ਜਿਹੜੀ ਹੈਗੀ ਇਟ ਇਜ਼ ਆਫ ਹਿਪਸੋਮੀਟਰ। ਜਿਹੜੀ ਚੀਜ਼ ਹੈ, ਕੋਈ ਲਿਕੁਇਡ ਹੈ, ਉਹਨੂੰ ਇੱਥੇ ਪਾ ਦਿੱਤਾ ਜਾਂਦਾ ਜੀ ਤੇ ਥੱਲੇ ਉਸਨੂੰ ਅੱਗ ਲਗਾਈ ਜਾਂਦੀ ਹੈ, ਠੀਕ ਹੈ। ਕੰਟਰੋਲਡ এনवायरमेंट ਦੇ ਵਿੱਚ ਉਹਨੂੰ ਅੱਗ ਲਗਾਈ ਜਾਂਦੀ ਹੈ। ਆਪਾਂ ਨੂੰ ਪਤਾ ਹੁੰਦਾ ਵੀ ਕਿੰਨੀ ਨੀਚੋਂ ਅੱਗ ਬਾਲੀ ਗਈ ਹੈ। ਤੇ ਬਈ ਜਦੋਂ ਇਸ ਪਾਈਪ ਦੇ ਵਿੱਚ ਦੀ ਜਦੋਂ ਲਿਕੁਇਡ ਫਲੋ ਕਰਨ ਲੱਗ ਪੈਂਦਾ ਹੈ ਜਾਂ ਇੱਥੋਂ ਤੋਂ ਦੇ ਡ੍ਰੌਪਸ ਬਾਹਰ ਨਿਕਲ ਲੱਗ ਪੈਂਦੇ ਆ, ਤਾਂ ਆਪਾਂ ਨੂੰ ਪਤਾ ਲੱਗਣ ਸ਼ੁਰੂ ਹੋ ਜਾਂਦਾ ਵੀ ਉਹ ਲਿਕੁਇਡ ਜਿਹੜਾ ਹੈਗਾ ਬੋਇਲ ਕਰਨ ਲੱਗ ਪਿਆ ਜੀ, ਠੀਕ ਹੈ। ਸੋ ਉਸ ਪਾਰਟੀਕੂਲਰ ਬੋਇਲਿੰਗ ਪੁਆਇੰਟ ਤੇ ਉਸ ਪਾਰਟੀਕੂਲਰ ਬੋਇਲਿੰਗ ਟੈਂਪਰੇਚਰ ਨੂੰ ਆਪਾਂ ਕੀ ਕਹਿੰਦੇ ਆ ਵੀ ਉਹ ਉਸ ਲਿਕੁਇਡ ਦਾ ਬੋਇਲਿੰਗ ਪੁਆਇੰਟ ਹੈ ਜੀ, ਓਕੇ। ਸੋ ਵੈਸੇ ਦੇਖਿਆ ਜਾਵੇ ਤਾਂ ਅਮੰਗ ਆਲ ਐਲੀਮੈਂਟਸ ਇਹ ਵੀ ਇੰਪੋਰਟੈਂਟ ਕੁਐਸਚਨ ਹੈ। ਜਿਹੜਾ ਟੰਗਸਟਨ ਹੈਗਾ ਜੀ, ਟੰਗਸਟਨ ਜਿਹੜਾ ਮਟੀਰੀਅਲ ਹੈਗਾ, ਐਲੀਮੈਂਟ ਹੈਗਾ ਜੀ, ਉਹਦਾ ਜਿਹੜਾ ਹਾਈਐਸਟ ਬੋਇਲਿੰਗ ਪੁਆਇੰਟ ਹੈ ਜੀ ਅਮੰਗ ਐਲੀਮੈਂਟ, ਸਾਰੇ ਐਲੀਮੈਂਟਸ ਵਿੱਚੋਂ ਹਾਈਐਸਟ ਬੋਇਲਿੰਗ ਪੁਆਇੰਟ ਹੈ। ਜਦੋਂ 5930 ਸੈਲਸੀਅਸ ਟੈਂਪਰੇਚਰ ਪਹੁੰਚਦਾ ਉਦੋਂ ਇਹ ਬੋਇਲਿੰਗ ਉਹਦੀ ਸ਼ੁਰੂ ਹੁੰਦੀ ਹੈ ਜੀ। ਬੋਇਲਿੰਗ ਇਜ਼ ਐਕਚੁਅਲੀ ਜਦੋਂ ਵੀ ਕੋਈ ਸੋਲਿਡ ਚੀਜ਼ ਜਾਂ ਲਿਕੁਇਡ ਚੀਜ਼ ਹੈਗੀ ਹੈ, ਜਾਂ ਲਿਕੁਇਡ ਚੀਜ਼ ਠੋਸ ਜਾਂ ਕੋਈ ਦਰਵਯ ਚੀਜ਼ ਹੈਗੀ ਹੈ, ਉਸ ਦਾ ਗੈਸ ਬਣਨਾ ਉਹਨੂੰ ਆਪਾਂ ਕੀ ਕਹਿੰਦੇ ਆ, ਜਾਂ ਵੇਪਰਸ ਦੇ ਫਾਰਮ ਦੇ ਵਿੱਚ ਬਣਨਾ ਉਹਨੂੰ ਆਪਾਂ ਕੀ ਕਹਿੰਦੇ ਆ ਜੀ, ਉਹਨੂੰ ਆਪਾਂ ਕਹਿੰਦੇ ਆ ਜੀ ਬੋਇਲਿੰਗ ਹੁੰਦੀ ਹੈ ਉਹਦੀ ਬੋਇਲਿੰਗ ਪ੍ਰੋਸੈਸ, ਓਕੇ ਜੀ। ਸੋ ਨੈਕਸਟ ਇਜ਼ ਹਾਈਡਰੋਮੀਟਰ। ਹਾਈਡਰੋਮੀਟਰ ਇਜ਼ ਅ ਡਿਵਾਈਸ ਵਿਚ ਇਜ਼ ਯੂਜ਼ਡ ਟੂ ਮੈਜ਼ਰ ਰਿਲੇਟਿਵ ਡੈਂਸਿਟੀ ਆਫ ਲਿਕੁਇਡਸ। ਇਹਦੇ ਵਿੱਚ ਕੀ ਤਰ੍ਹਾਂ ਦੀ ਤੁਹਾਡੇ ਕੋਲ ਸਾਹਮਣੇ ਪਿਕਚਰ ਹੈਗੀ ਹੈ ਜੀ, ਇੱਕ ਡਿਵਾਈਸ ਹੈਗੀ ਹੈ ਟਿਊਬ ਦੇ ਵਿੱਚ, ਆ ਇੱਕ ਟਿਊਬ ਹੈ ਜੀ, ਆਹ ਵਾਲੀ ਟਿਊਬ ਦੇ ਵਿੱਚ ਕੀ ਹੈ ਲਿਕੁਇਡ ਨੂੰ ਪਾ ਦਿੱਤਾ ਜਾਂਦਾ ਜੀ। ਆ ਤੁਹਾਡੇ ਕੋਲ ਸਾਹਮਣੇ ਟਿਊਬ ਹੈ ਨੀਚੇ ਤੱਕ ਜਿਹੜੀ ਬੰਦੇ ਨੇ ਹੈਂਡਲ ਕੀਤੀ ਹੋਈ ਹੈ, ਇਸ ਲਿਕੁਇਡ ਪਾ ਦਿੱਤਾ ਜਾਂਦਾ ਤਾਂ ਉਹਦੇ ਉੱਪਰ ਜਿਹੜਾ ਆਹ ਮਟੀਰੀਅਲ ਹੈ ਇਹਦੇ ਵਿੱਚ ਫਿਰ ਕੀ ਕੀਤਾ ਜਾਂਦਾ ਹੈ, ਇਹਨੂੰ ਇਨਸਰਟ ਕੀਤਾ ਜਾਂਦਾ। ਇਹਦੇ ਉੱਪਰ ਮਾਰਕਿੰਗਸ ਕੀਤੀਆਂ ਹੁੰਦੀਆਂ, ਡੈਫੀਨਿਟ ਮਾਰਕਿੰਗਸ ਹੈ ਬਈ, ਹਨਾ। ਜਿੰਨਾ ਕੁ ਉਹ ਡਿਪ ਹੋ ਜਾਂਦੀ ਹੈ ਟਿਊਬ ਉਨੀ ਉੱਤੇ ਮਾਰਕਿੰਗ ਆ ਜਾਂਦੀ ਹੈ। ਸੋ ਆਪਾਂ ਟਿਊਬ ਤੋਂ ਆਪਾਂ ਇੱਥੋਂ ਮੈਜ਼ਰ ਕਰ ਸਕਦੇ ਹਾਂ ਵੀ ਇਹਦੀ ਰਿਲੇਟਿਵ ਡੈਂਸਿਟੀ ਇਸ ਲਿਕੁਇਡ ਦੀ ਕਿੰਨੀ ਹੈ ਜੀ, ਠੀਕ ਹੈ। ਨੈਕਸਟ ਇਜ਼ ਹਾਈਗਰੋਮੀਟਰ। ਹਾਈਗਰੋਮੀਟਰ ਇਜ਼ ਅ ਡਿਵਾਈਸ ਵਿਚ ਮੈਜ਼ਰਸ ਦੀ ਅਮਾਊਂਟ ਆਫ ਵਾਟਰ ਵੇਪਰਸ ਪ੍ਰੈਜ਼ੈਂਟ ਇਨ ਏਅਰ, ਠੀਕ ਹੈ ਜੀ। ਵਾਟਰ ਵੇਪਰਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਏਅਰ ਦੇ ਵਿੱਚ ਮੈਜ਼ਰ ਕਰਨ ਦੇ ਵਾਸਤੇ ਆਪਾਂ ਕੀ ਚੀਜ਼ ਯੂਜ਼ ਕਰਦੇ ਹਾਂ ਜੀ, ਹਾਈਗਰੋਮੀਟਰ। ਜਿਵੇਂ ਕਿ ਆਪਾਂ ਅੱਜ ਕੱਲ ਟੇਬਲ ਵਾਚਸ ਤੇ ਦੇਖਦੇ ਹਾਂ, ਡਿਜੀਟਲ ਵਾਚਸ ਤੇ ਦੇਖਦੇ ਹਾਂ, ਆਹ ਦੇਖੋ ਜੀ, ਆਹ ਜਿਹੜੀ 44% ਚੀਜ਼ ਦੱਸ ਰਹੀ ਹੈ, ਇਟ ਡਿਟਰਮਾਈਨਸ ਹਿਊਮਿਡਿਟੀ। ਹਿਊਮਿਡਿਟੀ ਵੀ ਕੀ ਚੀਜ਼ ਹੁੰਦੀ ਹੈ, ਇਟ ਇਜ਼ ਦੀ ਅਮਾਊਂਟ ਆਫ ਵਾਟਰ ਵੇਪਰਸ ਪ੍ਰੈਜ਼ੈਂਟ ਇਨ ਏਅਰ, ਮਤਲਬ ਕਿ ਸੇਮ ਚੀਜ਼ ਹੀ ਹੁੰਦੀ ਹੈ ਜੀ, ਠੀਕ ਹੈ। ਸੋ ਹਿਊਮਿਡਿਟੀ ਤੋਂ ਹੀ ਆਪਣੇ ਰੇਨਫਾਲ ਜਾਂ ਹੋਰ ਜਿੰਨੇ ਵੀ ਐਟਮੋਸਫੇਰਿਕ ਕੰਡੀਸ਼ਨਸ ਹੈਗੀਆਂ ਉਹਦਾ ਪਤਾ ਲਗਾਇਆ ਜਾ ਸਕਦਾ ਜੀ, ਓਕੇ। ਸੋ ਨੈਕਸਟ ਇਜ਼ ਇਲੈਕਟ੍ਰੋਮੀਟਰ। ਇਲੈਕਟ੍ਰੋਮੀਟਰ ਇਜ਼ ਅ ਸਿੰਪਲ ਡਿਵਾਈਸ, ਇਟ ਯੂਜ਼ਡ ਟੂ ਚੈੱਕ ਦੀ ਪਿਓਰਿਟੀ ਆਫ ਮਿਲਕ, ਠੀਕ ਹੈ ਜੀ। ਇਹ ਆਰਕੀਮੈਡਿਸ ਦੇ ਪ੍ਰਿੰਸੀਪਲ ਦੇ ਉੱਤੇ ਇਹ ਬੇਸ ਹੈਗੀ ਹੈ ਜੀ, ਠੀਕ ਹੈ। ਕੀ ਕੀਤਾ ਜਾਂਦਾ, ਇੱਕ ਟਿਊਬ ਦੇ ਵਿੱਚ ਜਾਂ ਜਿਹਨੂੰ ਜੋ ਵੀ ਕੰਟੇਨਰ ਹੈ, ਇੱਕ ਕੰਟੇਨਰ ਦੇ ਵਿੱਚ ਜੇ ਆਪਾਂ ਮਿਲਕ ਪਾ ਦਿੱਤਾ ਜਾਂਦਾ ਜੀ, ਠੀਕ ਹੈ, ਮਿਲਕ ਪਾ ਦਿੱਤਾ ਜਾਂਦਾ ਕੰਟੇਨਰ ਦੇ ਵਿੱਚ, ਠੀਕ ਹੈ। ਉਹਦੇ ਉੱਪਰੋਂ ਦੀ ਆਹ ਟਿਊਬ ਡਿਪ ਕੀਤੀ ਜਾਂਦੀ ਹੈ ਜੀ, ਠੀਕ ਹੈ। ਜੇ ਤਾਂ ਇਹ ਟਿਊਬ ਡੁੱਬ ਜਾਂਦੀ ਹੈ ਤਾਂ ਜੇ ਟਿਊਬ ਵਿੱਚ ਪੂਰੀ ਡੁੱਬ ਜਾਏ ਇਹਦੇ ਵਿੱਚ ਤਾਂ ਇਟ ਮੀਨਸ ਕੀ ਹੈ ਜੀ, ਮਿਲਕ ਜਿਹੜਾ ਹੈਗਾ ਇੰਪਿਓਰ ਹੈ। ਅਦਰਵਾਈਜ਼ ਜਿਹੜਾ ਹੈਗਾ ਇਹਦੇ ਉੱਪਰ ਮਾਰਕਿੰਗ ਕੀਤੀ ਹੁੰਦੀ ਜਿੱਥੋਂ ਆਪਾਂ ਨੂੰ ਮਿਲਕ ਦੀ ਪਿਓਰਿਟੀ ਜਾਂ ਫੈਟ ਦੇ ਬਾਰੇ ਪਤਾ ਲੱਗਦਾ, ਠੀਕ ਹੈ ਜੀ। ਸੋ ਜਿਹੜੀ ਸ਼ੂਗਰ ਹੈਗੀ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਵਿਚ ਸ਼ੂਗਰ ਇਜ਼ ਫਾਊਂਡ ਇਨ ਮਿਲਕ, ਕਿਹੜੀ ਹੈ ਜੀ ਉਹ, ਦੈਟ ਵਨ ਇਜ਼ ਲੈਕਟੋਜ਼। ਲੈਕਟੋਜ਼ ਸ਼ੂਗਰ ਹੈ ਜੀ ਜਿਹੜੀ ਮਿਲਕ ਦੇ ਵਿੱਚ ਫਾਊਂਡ ਹੁੰਦੀ ਹੈ ਜੀ, ਓਕੇ। ਸੋ ਫਰੈਂਡਸ ਤੁਸੀਂ ਦੱਸ ਸਕਦੇ ਹੋ ਕਿਹੜੀ ਸ਼ੂਗਰ ਹੈ ਜਿਹੜੀ ਫਰੂਟਸ ਵਿੱਚ ਪਾਈ ਜਾਂਦੀ ਹੈ, that is fructose। fructose ਜਿਹੜੀ ਸ਼ੂਗਰ ਹੈਗੀ ਹੈ that is found in fruits, fructose, F ਤੋਂ ਹੀ fruits, F ਤੋਂ ਹੀ fructose, okay ਜੀ। so next is manometer। manometer it is used to check pressure exerted by gas or liquid ਜੀ, ਠੀਕ ਹੈ। ਜਿਹੜਾ ਵੀ ਗੈਸਸ ਦੇਖੋ ਕੀ ਕੀਤਾ ਜਾਂਦਾ ਤੁਹਾਡੇ ਸਾਹਮਣੇ, ਜਿਵੇਂ ਐਗਜ਼ਾਮਪਲ ਦੇ ਤੌਰ ਤੇ ਇੱਕ ਪਿਕਚਰ ਹੈਗੀ ਹੈ, ਪਾਈਪ ਦੇ ਵਿੱਚੋਂ ਦੀ ਇਨਸਰਟ ਕੀਤੀ ਜਾਂਦੀ ਹੈ ਇੱਥੇ ਕੋਈ ਗੈਸ ਚੈਂਬਰ ਦੇ ਵਿੱਚੋਂ, ਇੱਥੇ ਪਾਈਪ ਫਿੱਟ ਕੀਤੀ ਜਾਂਦੀ ਹੈ ਤੇ ਇਸ ਨਟ ਨੂੰ ਖੋਲ੍ਹਿਆ ਜਾਂਦਾ, ਠੀਕ ਹੈ ਜੀ। ਜਦੋਂ ਪ੍ਰੈਸ਼ਰ ਨੂੰ ਨਟ ਖੋਲ੍ਹਿਆ ਜਾਂਦਾ ਤਾਂ ਪ੍ਰੈਸ਼ਰ ਦੇ ਵਿੱਚ ਗੈਸ ਨਿਕਲਦੀ, ਜਦੋਂ ਇੱਥੋਂ ਪੂਰੇ ਪ੍ਰੈਸ਼ਰ ਨਿਕਲਦੀ ਹੈ ਤਾਂ ਆਪਾਂ ਨੂੰ ਰੀਡਿੰਗ ਮਿਲ ਜਾਂਦੀ ਹੈ ਵੀ ਇਸ ਬਈ ਗੈਸ ਦਾ ਇਸ ਕੰਟੇਨਰ ਦੇ ਵਿੱਚ ਕਿੰਨਾ ਪ੍ਰੈਸ਼ਰ ਸੀਗਾ ਜੀ, ਠੀਕ ਹੈ। ਸੋ ਨੈਕਸਟ ਇਜ਼ ਮਾਈਕਰੋਸਕੋਪ। ਦਿਸ ਇਜ਼ ਅ ਰੈਵੋਲੂਸ਼ਨਰੀ ਡਿਵਾਈਸ, ਮੈਡੀਕਲ ਫੀਲਡ ਦੇ ਵਿੱਚ ਇੱਕ ਰੈਵੋਲੂਸ਼ਨ ਡਿਵਾਈਸ ਹੈ ਜੀ ਇਹ, ਠੀਕ ਹੈ। ਸੋ ਦਿਸ ਡਿਵਾਈਸ ਇਜ਼ ਯੂਜ਼ਡ ਟੂ ਸੀ ਮੈਗਨੀਫਾਈਡ ਵਿਊ ਆਫ ਸਮਾਲਰ ਆਬਜੈਕਟਸ। ਫੋਰ ਐਗਜ਼ਾਮਪਲ ਜਿਹੜੇ ਬੈਕਟੀਰੀਆਜ਼ ਹੈ, ਵਾਇਰਸ ਹੈ, ਆਪਣੇ ਬਲੱਡ ਦੇ ਵਿੱਚ ਆ ਕੇ ਆਪਣੇ ਕੀ ਕਰਦੇ ਆ, ਆਪਾਂ ਨੂੰ ਅਲੱਗ-ਅਲੱਗ ਬਿਮਾਰੀਆਂ ਦੇ ਕਾਜ਼ ਬਣਦੇ ਆ ਜੀ ਉਹ, ਠੀਕ ਹੈ। ਆਪਣੇ ਕੀ ਕੀਤਾ ਜਾਂਦਾ, ਬਲੱਡ ਸੈਂਪਲ ਨੂੰ ਲੈ ਕੇ ਇੱਥੇ ਇੱਕ ਮਿਰਰ ਹੁੰਦਾ ਜੀ ਜਾਂ ਸਲਾਈਡ ਕਹਿੰਦੇ ਆ ਉਹਨੂੰ, ਸਲਾਈਡ ਦੇ ਉੱਤੇ ਉਹਨੂੰ
ਪਤਲੀ ਜੀ ਇੱਕ ਫਿਲਮ ਬਣਾ ਕੇ ਇਹਦੇ ਥਰੂ ਦੇਖਿਆ ਜਾਂਦਾ ਹੈ, ਤਾਂ ਕਿ ਆਪਾਂ ਨੂੰ ਪਤਾ, ਇਸ ਦੇ ਥਰੂ ਪਤਾ ਲੱਗ ਸਕਦਾ ਵੀ ਇਹ 'ਚ ਬੈਕਟੀਰੀਆ ਵਾਇਰਸ ਕੀ ਚੀਜ਼ ਹੈਗੀ ਹੈ ਜਿਹੜੇ ਆਪਣੇ ਬਲੱਡ ਨੂੰ ਆਪਾਂ ਨੂੰ ਕੰਟੈਮੀਨੇਟ ਕੀਤਾ ਹੋਇਆ ਤੇ ਕਿਸ ਚੀਜ਼ ਨਾਲ ਆਪਾਂ ਨੂੰ ਇਹ ਬਿਮਾਰੀ ਹੋਈ ਹੈ। ਠੀਕ ਹੈ ਜੀ। ਸੋ ਇਹ ਜ਼ਿਆਦਾਤਰ ਵੀ ਮੈਡੀਕਲ ਫੀਲਡ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ। ਇਟ ਵਾਜ਼ ਇਨਵੈਂਟਡ ਬਾय ਜ਼ੈਕੈਰੀਅਸ ਜੈਨਿਸਨ। ਓਕੇ ਜੀ, ਜ਼ੈਕੈਰੀਅਸ ਜੈਨਿਸਨ ਫਸਟ ਪਰਸਨ ਸੀਗਾ ਵੀ ਜਿਹਨੇ ਇਹ ਚੀਜ਼ ਬਣਾਈ ਸੀਗੀ। ਓਕੇ, ਸੋ ਨੈਕਸਟ ਵਨ ਇਜ਼ ਓਡੋਮੀਟਰ। ਓਡੋਮੀਟਰ ਜਿਵੇਂ ਕਿ ਆਪਾਂ ਨੂੰ ਪਤਾ ਹੈ ਜੀ, ਆਪਾਂ ਜਦੋਂ ਆਪਾਂ ਕਿਤੇ ਬਾਈਕ ਤੇ, ਸਕੂਟਰ ਤੇ, ਕਾਰ ਤੇ ਕਿਤੇ ਵੀ ਜਾਂਦੇ ਹਾਂ ਤਾਂ ਉਹਦੇ ਉੱਪਰ ਇੱਕ ਉਹਦੇ ਹੈਂਡਲ ਦੇ ਉੱਪਰ ਆ ਡਿਵਾਈਸ ਲੱਗੀ ਹੁੰਦੀ, ਦੈਟ ਇਜ਼ ਓਡੋਮੀਟਰ। ਓਕੇ, ਓਡੋਮੀਟਰ ਕੀ ਚੀਜ਼ ਹੈ? ਜੋ ਆ ਸੂਈ ਵਾਲਾ ਦੱਸ ਰਹੀ ਚੀਜ਼ ਜੀ, ਦਿਸ ਵਨ ਇਜ਼ ਐਕਚੁਅਲੀ ਆ ਸਪੀਡੋਮੀਟਰ। ਦਿਸ ਵਨ ਕਿਉਂਕਿ ਆਪਣੀ ਸਪੀਡ ਦੱਸ ਰਹੀ ਹੈ, ਮਾਈਲਸ ਪਰ ਆਰ ਔਰ ਕਿਲੋਮੀਟਰ ਪਰ ਆਰ ਦੇ ਵਿੱਚ ਸਪੀਡ ਦੱਸ ਰਿਹਾ, ਦੈਟ ਇਜ਼ ਸਪੀਡੋਮੀਟਰ। ਜਿੰਨਾ ਡਿਸਟੈਂਸ ਕਵਰ ਹੋਇਆ ਬਈ ਉਹ ਕੀ ਚੀਜ਼ ਦੱਸੂਗੀ? ਉਹ ਦੱਸੂਗੀ ਜੀ ਓਡੋਮੀਟਰ। ਦਿਸ ਵਨ ਇਜ਼ ਓਡੋਮੀਟਰ। ਠੀਕ ਹੈ। ਸੋ ਐਕਚੁਅਲੀ ਵਟ ਦਾ ਬੇਸਿਕ ਪ੍ਰਿੰਸੀਪਲ ਬਿਹਾਈਂਡ ਦਿਸ ਇਜ਼, ਇਹ ਜਿਹੜੀ ਵਾਇਰ ਹੁੰਦੀ ਹੈ ਜੀ ਇਹਦੀ ਲੱਗੀ ਹੁੰਦੀ ਹੈ ਵੀਲ ਦੇ ਨਾਲ, ਕਿਸੇ ਵੀ ਵਹੀਕਲ ਦੇ ਵੀਲ ਦੇ ਨਾਲ ਲੱਗੀ ਹੁੰਦੀ ਹੈ, ਤਾਂ ਉੱਥੋਂ ਪਤਾ ਕਰਦੇ ਵੀ ਕਿੰਨੇ ਰਾਉਂਡਸ ਉਹਨੇ ਲੈ ਲਏ, ਤਾਂ ਉਸ ਹਿਸਾਬ ਨਾਲ ਇਹਦਾ ਕੱਢਿਆ ਜਾਂਦਾ ਵੀ ਕਿੰਨਾ ਡਿਸਟੈਂਸ ਉਸ ਵਹੀਕਲ ਨੇ ਟਰੈਵਲ ਕਰ ਲਿਆ ਜੀ। ਓਕੇ, next is periscope। ठीक है जी। periscope भी it is used to see objects above sea level and is generally a basic part of submarine। ਜਿਹੜੀਆਂ ਪਣਡੁੱਬੀਆਂ ਹੁੰਦੀਆਂ ਜੀ ਉਹਨਾਂ ਦਾ ਬੇਸਿਕ ਪਾਰਟ ਹੈਗਾ। ਫॉर एग्जांपल ਤੁਹਾਡੇ ਸਾਹਮਣੇ this one is periscope and ਆਪਾਂ ਦੇਖਾਂਗੇ, ਆ ਦੇਖੋ ਜਿਵੇਂ ਕਿ ਟਾਰਗੇਟ ਤੇ ਇੱਕ ਸ਼ਿਪ ਹੈਗੀ ਹੈ ਟਾਰਗੇਟ ਤੇ ਸਬਮਰਾਈਨ ਦੇ। so this was discovered by ਹਿਪੋਲਾਈਟ ਮੈਰੀ ਡੇਵੀ। ਓਕੇ ਫਰੈਂਡਸ, ਦਿਸ ਇਜ਼ ਐਮੀਟਰ ਜੋ ਤੁਸੀਂ ਪਿਕ ਦੇ ਵਿੱਚ ਦੇਖ ਰਹੇ ਹੋ। ਸੋ ਐਮੀਟਰ ਕੀ ਚੀਜ਼ ਹੁੰਦੀ ਹੈ? ਇਟ ਇਜ਼ ਅ ਡਿਵਾਈਸ ਵਿਚ ਇਜ਼ ਯੂਜ਼ਡ ਟੂ ਮੈਜ਼ਰ ਇਲੈਕਟ੍ਰਿਕ ਕਰੰਟ ਫਲੋਇੰਗ ਥਰੂ ਕੰਡਕਟਰਸ। ਠੀਕ ਹੈ ਜੀ। ਪਹਿਲਾਂ ਤਾਂ ਇਲੈਕਟ੍ਰਿਕ ਦੇ ਆਪ ਨੂੰ ਸਮਝਣ ਵਾਲੀ ਗੱਲ ਹੈ ਵੀ ਇਲੈਕਟ੍ਰਿਕ ਕਰੰਟ ਕੀ ਚੀਜ਼ ਹੈ। ਇਟ ਇਜ਼ ਐਕਚੁਅਲੀ ਅ ਫਲੋ ਆਫ ਇਲੈਕਟ੍ਰੋਨਸ ਥਰੂ ਕੰਡਕਟਰਸ। ਹੁਣ ਕੰਡਕਟਰਸ ਕੀ ਹੁੰਦੇ ਆ? ਕੰਡਕਟਰਸ ਆਰ ਦੋਜ਼ ਐਲੀਮੈਂਟਸ, ਉਹ ਸਬਸਟੈਂਸ ਹੁੰਦੇ ਆ ਜਿਹੜੇ ਕਿ ਆਪਦੇ ਵਿੱਚੋਂ ਇਲੈਕਟ੍ਰੋਨਸ ਨੂੰ ਈਜ਼ੀਲੀ ਪਾਸ ਹੋਣ ਦੇ ਦਿੰਦੇ ਆ। ਹੁਣ ਇਲੈਕਟ੍ਰੋਨਸ ਕੀ ਹੁੰਦੇ ਆ ਬਈ? ਇਹ ਨੈਗੇਟਿਵਲੀ ਚਾਰਜ ਪਾਰਟੀਕਲਸ ਹੁੰਦੇ ਆ ਜਿਹੜੇ ਕਿ ਜਦੋਂ ਫਲੋ ਕਰਦੇ ਆ ਕੰਡਕਟਰ ਦੇ ਥਰੂ ਫਲੋ ਕਰਦੇ ਆ ਤਾਂ ਕੀ ਹੈ? ਇਲੈਕਟ੍ਰਿਕ ਕਰੰਟ ਉਦੋਂ ਬਣਦਾ ਜੀ। ਠੀਕ ਹੈ। ਕੰਡਕਟਰਸ ਦੇ ਜਿਹੜੇ ਦੂਸਰੇ ਇਹਦੇ ਐਂਟੀ ਜਿਹੜੇ ਹੁੰਦੇ ਨੇ ਉਹ ਹੁੰਦੇ ਨੇ ਇਨਸੂਲੇਟਰਸ ਹੁੰਦੇ ਨੇ। ਸੋ ਵਾਟ ਆਰ ਇਨਸੂਲੇਟਰਸ? ਇਨਸੂਲੇਟਰਸ ਉਹ ਸਬਸਟੈਂਸਸ ਜਾਂ ਉਹ ਐਲੀਮੈਂਟਸ ਹੁੰਦੇ ਨੇ ਜਿਹੜੇ ਇਲੈਕਟ੍ਰਿਸਿਟੀ ਨੂੰ ਜਾਂ ਇਲੈਕਟ੍ਰੋਨਸ ਨੂੰ ਆਪਣੇ ਵਿੱਚ ਦੀ ਈਜ਼ੀਲੀ ਪਾਸ ਨਹੀਂ ਕਰਨ ਦੇ। ਫॉर एग्जांपल ਪਲਾਸਟਿਕ ਹੋ ਗਿਆ ਜੀ, ਵੁੱਡ ਹੋ ਗਈ ਜੀ। ਠੀਕ ਹੈ। ਸੋ ਰਬੜ ਹੋ ਗਈ ਜੀ। ਸੋ ਥੀਸ ਆਰ ਦੀ ਬੈਡ ਕੰਡਕਟਰਸ ਆਫ ਇਲੈਕਟ੍ਰਿਸਿਟੀ। ਠੀਕ ਹੈ ਜੀ। ਇੱਕ ਬਹੁਤ ਇੰਪੋਰਟੈਂਟ ਕੰਡਕਟਰ ਜਿਹੜਾ ਵੀ ਆਪਣੇ ਅੱਜ ਕੱਲ ਵੈਸੇ ਵੀ ਵਾਇਰਸ ਵਿੱਚ ਯੂਜ਼ ਹੁੰਦਾ, ਦੈਟ ਇਜ਼ ਕਾਪਰ। ਕਾਪਰ ਜਿਹੜਾ ਹੈਗਾ ਉਹ ਬਹੁਤ ਜ਼ਿਆਦਾ ਯੂਜ਼ ਹੁੰਦਾ ਐਜ਼ ਅ ਕੰਡਕਟਰ ਇਨ ਆਵਰ ਹਾਊਸ ਹੋਲਡ ਜਾਂ ਇਲੈਕਟ੍ਰੀਕਲ ਜਿੰਨੇ ਵੀ ਵਰਕਸ ਹੈਗੇ ਨੇ ਉਹਦੇ ਵਿੱਚ ਆਪਾਂ ਕੀ ਯੂਜ਼ ਕਰਦੇ ਹਾਂ? ਕਾਪਰ ਯੂਜ਼ ਕਰਦੇ ਹਾਂ। ਕਾਪਰ ਦਾ ਵੀ ਜਿਹੜਾ ਕੈਮੀਕਲ ਨੇਮ ਹੈ ਦੈਟ ਇਜ਼ Cu ਨੂੰ ਆਪਾਂ ਨੂੰ ਡਿਨੋਟ ਕਰਦੇ ਹਾਂ ਜੀ। ਠੀਕ ਹੈ। ਇੱਕ ਟਰਮ ਹੈਗੀ ਜੀ ਆਪਣੇ ਕੋਲੇ ਸੈਮੀ ਕੰਡਕਟਰ। ਸੈਮੀ SEMI ਸੈਮੀ ਕੰਡਕਟਰ। ਸੈਮੀ ਕੰਡਕਟਰ ਕੀ ਚੀਜ਼ ਹੈ ਬਈ? ਇਹ ਉਹ ਕੰਡਕਟਰ ਨੇ ਜਿਨ੍ਹਾਂ ਦਾ ਜਿਹੜਾ ਪ੍ਰੋਪਰਟੀ ਹੈਗੀ ਹੈ ਵਿੱਚੋਂ ਦੀ ਇਲੈਕਟ੍ਰੋਨਸ ਨਿਕਲਦੀ ਉਹ ਕੰਡਕਟਰਸ ਤੋਂ ਘੱਟ ਹੈ ਬਟ ਇਨਸੂਲੇਟਰਸ ਤੋਂ ਜ਼ਿਆਦਾ ਹੈਗੀ ਜੀ। ਠੀਕ ਹੈ। ਫॉर एग्जांपल ਜਿਹੜਾ ਕਿ ਸਿਲੀਕਨ ਹੈ, ਸਿਲੀਕਨ ਇਜ਼ ਮੋਸਟ ਕਾਮਨਲੀ ਯੂਜ਼ਡ ਇਨ ਇਲੈਕਟ੍ਰੀਕਲ ਸਰਕਟਸ। ਜਿਹੜੇ ਵੀ ਸੈਮੀ ਕੰਡਕਟਰਸ ਨੇ ਕਿਸੇ ਪੁਆਇੰਟ ਤੇ ਇਹ ਕੀ ਐਜ਼ ਅ ਇਨਸੂਲੇਟਰਸ ਕੰਮ ਕਰਦੇ ਨੇ ਐਂਡ ਕਿਸੇ ਪੁਆਇੰਟ ਤੇ ਕੀ ਕੰਮ ਕਰਦੇ ਨੇ? ਐਜ਼ ਅ ਕੰਡਕਟਰਸ ਕੰਮ ਕਰਦੇ ਨੇ। ਸੋ ਜਿਹੜੇ ਸੈਮੀ ਕੰਡਕਟਰਸ ਹੁੰਦੇ ਆ ਇਹ ਵੀ ਵਾਈਡਲੀ ਯੂਜ਼ ਹੁੰਦੇ ਆ ਆਪਣੇ ਇਲੈਕਟ੍ਰੀਕਲ ਪਰਪਸਿਸ ਵਾਸਤੇ। ਇਨ ਜਿੰਨੇ ਵੀ ਆਪਾਂ ਗੱਲ ਕਹਿੰਦੇ ਆ ਜਿੰਨੇ ਇਲੈਕਟ੍ਰੀਕਲ ਸਰਕਟਸ ਅੱਜ ਕੱਲ ਮਦਰਬੋਰਡਸ ਦੀ ਯੂਜ਼ੇਜ ਹੁੰਦੀ ਹੈ ਉਹਦੇ ਚ ਕੀ ਯੂਜ਼ ਹੁੰਦਾ ਜੀ? ਸਿਲੀਕਨ ਯੂਜ਼ ਹੁੰਦਾ ਜੀ। So friends, next is photometer. Okay, so this is a device which is used to detect luminous intensity of two sources of light. Okay, it is generally used for detecting presence of radioactive particles। bhai jo radioactive particles hai ਉਹਨਾਂ ਨੂੰ detect ਕਰਨ ਦੇ ਲਈ ਕਿਹੜੀ device use ਹੁੰਦੀ ਹੈ? that is a photometer ਜੀ। Okay, so radioactive ਜਿਹੜੇ particles ਨੇ for example radon ਹੋ ਗਿਆ ਜੀ, uranium ਹੋ ਗਿਆ ਜੀ। Okay, so these are very harmful for our human health। Okay, ਸੋ ਜਿਹੜੇ ਰੇਡੀਓ ਐਕਟੀਵਿਟੀ ਨੂੰ ਜਿਹੜਾ ਡਿਸਕਵਰ ਕੀਤਾ ਉਹ ਪਹਿਲਾਂ ਕੌਣ ਸੀਗੀ ਜੀ? ਮੈਰੀ ਕੁਇਰੀ। ਓਕੇ, ਨੈਕਸਟ ਵਨ ਇਜ਼ ਫਲਕਸਮੀਟਰ। ਫਲਕਸਮੀਟਰ ਇਜ਼ ਅ ਡਿਵਾਈਸ ਵਿਚ ਇਜ਼ ਯੂਜ਼ਡ ਟੂ ਡਿਟੈਕਟ ਦੀ ਪ੍ਰੈਜ਼ੈਂਸ ਆਫ ਮੈਗਨੈਟਿਕ ਫੀਲਡ। ਠੀਕ ਹੈ ਜੀ। ਸੋ ਮੈਗਨੈਟਿਕ ਫੀਲਡ ਦੀ ਪ੍ਰੈਜ਼ੈਂਸ ਨੂੰ ਦੇਖਣ ਵਾਸਤੇ ਕਿਹੜੀ ਡਿਵਾਈਸ ਯੂਜ਼ ਹੁੰਦੀ ਹੈ? ਦੈਟ ਇਜ਼ ਫਲਕਸਮੀਟਰ। ਠੀਕ ਹੈ। ਜਿਵੇਂ ਕਿ ਆਪਣੇ ਕੋਲੇ ਪਿਕਚਰ ਦੇ ਵਿੱਚ ਹੈ ਦੈਟ ਇਜ਼ ਪੋਰਟੇਬਲ ਫਲਕਸਮੀਟਰ, ਇੱਕ ਸਾਇੰਟਿਸਟ ਨੇ ਫੜਿਆ ਹੋਇਆ ਜੀ ਇਹ। ਠੀਕ ਹੈ। ਸੋ ਦਿਸ ਮੀਟਰ ਇਜ਼ ਯੂਜ਼ਡ ਫॉर ਔਰ ਆਪਰੇਸ਼ਨਸ। ਔਰ ਜਿਵੇਂ ਕਿ ਹੁੰਦੀ ਆਇਰਨ ਔਰ ਹੁੰਦੀ ਜੀ ਖਾਨ। ਠੀਕ ਹੈ ਜੀ। ਜਿਵੇਂ ਖਾਨ ਹੁੰਦੀ ਹੈ ਆਇਰਨ ਦੀ ਖਾਨ ਲੱਭਣੀ ਹੋਵੇ ਕਿ ਬਈ ਇੱਥੇ ਕੋਈ ਸੋਰਸ ਆਫ ਆਇਰਨ ਹੈ ਕਿ ਨਹੀਂ ਹੈ ਤਾਂ ਉਹਦੇ ਵਾਸਤੇ ਕੀ ਚੀਜ਼ ਯੂਜ਼ ਹੁੰਦੀ ਹੈ ਜੀ? ਫਲਕਸਮੀਟਰ ਯੂਜ਼ ਹੁੰਦਾ ਜੀ। ਠੀਕ ਹੈ। ਐਂਡ SI ਯੂਨਿਟ ਆਫ ਮੈਗਨੈਟਿਕ ਫੀਲਡ ਇਜ਼ ਟੈਸਲਾ। ਟੈਸਲਾ T ਤੋਂ ਡਿਨੋਟ ਕਰਦੇ ਜਿਹਨੂੰ ਆਪਾਂ
Tesla. Okay ji. Next is pyrometer. Pyrometer is a device which is used to measure very high range of temperatures. It is its main application is during volcanic eruptions. भाई जो volcano की ਹੁੰਦਾ है, volcano is ਦੱਸੋ ਜੀ, ਵੋਲਕਨ ਇਜ਼ ਜਵਾਲਾਮੁਖੀ। ਠੀਕ ਹੈ ਜੀ, ਜਦੋਂ ਜਵਾਲਾਮੁਖੀ ਫਟਦਾ ਹੈ ਜੀ ਉਦੋਂ ਉਹਦਾ ਟੈਂਪਰੇਚਰ ਰੇਂਜ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਸ ਨੂੰ ਡਿਟੈਕਟ ਕਰਨ ਦੀ ਖਾਤਰ ਆਪਣੇ ਕੋਲੇ ਕੀ ਡਿਵਾਈਸ ਯੂਜ਼ ਹੁੰਦੀ ਹੈ, ਦੈਟ ਇਜ਼ ਪਾਇਰੋਮੀਟਰ। ਓਕੇ, ਐਕਚੁਅਲੀ ਇਹ ਜਿਹੜੀ ਡਿਵਾਈਸ ਹੈ ਕਿਵੇਂ ਵਰਕ ਕਰਦੀ ਹੈ, ਦ ਲਾਈਟ ਐਂਟਰਸ ਦੀ ਇੰਸਟਰੂਮੈਂਟ ਥਰੂ ਅ ਵਿੰਡੋ ਮਤਲਬ ਇਸ ਸਾਈਡ ਤੇ ਬਹੁਤ ਛੋਟੀ ਜਿਹੀ ਵਿੰਡੋ ਹੁੰਦੀ ਹੈ, ਉੱਥੋਂ ਦੀ ਐਂਟਰ ਕਰਦੀ ਹੈ ਤੇ ਉਹਨੂੰ ਡਾਇਰੈਕਟ ਕੀਤਾ ਜਾਂਦਾ ਇੱਕ ਥਰਮੋਪਾਈਲ ਐਕਚੁਅਲੀ ਇਟ ਇਜ਼ ਅ ਅਮੈਲਗਮੇਸ਼ਨ ਕਹਿ ਲਓ, ਜਾਂ ਤੁਸੀਂ ਕਹਿ ਲਓ ਵੀ ਇੱਕ ਤਰ੍ਹਾਂ ਦਾ ਸੰਗ੍ਰਹਿ ਹੁੰਦਾ ਨਿੱਕੇ ਨਿੱਕੇ ਐਲੀਮੈਂਟਸ ਦਾ। ਜਦੋਂ ਉਹ ਥੋੜੇ ਜਿਹੇ ਹੀਟ ਅਪ ਹੁੰਦੇ ਤਾਂ ਦੇਖਿਆ ਜਾਂਦਾ ਵੀ ਕਿੰਨੇ ਉਹ ਹੀਟ ਅਪ ਹੋਏ, ਜੇ ਡਾਇਰੈਕਟ ਪਏ ਹੁੰਦੇ ਉੱਥੇ ਉਸ ਟੈਂਪਰੇਚਰ ਤੇ ਪਏ ਤਾਂ ਕਿੰਨਾ ਹੀਟ ਅਪ ਹੋਣਾ ਸੀਗਾ। ਇਸ ਰੈਲੇਵੈਂਸ ਤੋਂ ਕੀ ਕਰਦੇ ਆ ਉਹ ਆਪਣੇ ਜਿਹੜੇ ਇਲੈਕਟ੍ਰੀਕਲ ਸਿਗਨਲਸ ਤੋਂ ਆਪਾਂ ਰਿਕਾਰਡ ਕੀਤਾ ਜਾਂਦਾ ਵੀ ਉਹਦਾ ਟੈਂਪਰੇਚਰ ਕਿੰਨਾ ਸੀਗਾ ਜੀ। ਓਕੇ, ਨੈਕਸਟ ਇਜ਼ ਰਡਾਰ। ਜਿਵੇਂ ਕਿ ਆਪਾਂ ਨੂੰ ਪਤਾ ਜੀ, ਰਡਾਰ ਦੀ ਫੁੱਲ ਫਾਰਮ ਹੈਗੀ ਹੈ ਰੇਡੀਓ ਡਿਟੈਕਸ਼ਨ ਐਂਡ ਰੇਂਜਿੰਗ ਸਿਸਟਮ। ਠੀਕ ਹੈ ਜੀ, ਇਹ ਯੂਜ਼ ਹੁੰਦਾ ਜ਼ਿਆਦਾਤਰ ਪਲੇਨਸ, ਐਰੋਪਲੇਨਸ ਜਾਂ ਕਿਸੇ ਹੋਰ ਲੜਾਕੂ ਵਿਮਾਨ ਹੁੰਦੇ ਆ, ਉਹਨਾਂ ਦੀ ਪ੍ਰੈਜ਼ੈਂਸ ਨੂੰ ਡਿਟੈਕਟ ਕਰਨ ਦੇ ਲਈ ਇਹ ਚੀਜ਼ ਯੂਜ਼ ਹੁੰਦੀ ਹੈ ਜੀ। ਠੀਕ ਹੈ, ਇਟ ਵਰਕਸ ਬਾਏ ਦੀ ਮੀਨਸ ਆਫ ਰੇਡੀਓ ਵੇਵਸ, ਮਤਲਬ ਕਿ ਰੇਡੀਓ ਵੇਵ ਜਿਹੜੀਆਂ ਹੁੰਦੀਆਂ ਰਡਾਰ ਛੱਡਦਾ ਹੈਗਾ ਤਾਂ ਉੱਥੋਂ ਇਹਦੀ ਡਿਟੈਕਸ਼ਨ ਕੀਤੀ ਜਾਂਦੀ ਹੈ। ਜਿਵੇਂ ਕਿ ਆ ਪਿਕ ਹੈਗੀ ਹੈ ਤੁਹਾਡੇ ਕੋਲ ਜੀ ਰਡਾਰ ਦੀ ਹੈ, ਐਂਡ ਦਿਸ ਪਿਕ ਇਜ਼ ਦੀ ਇਮੇਜ ਫਾਰਮਡ ਬਾਏ ਰਡਾਰ। ਜਿਵੇਂ ਕਿ ਰਡਾਰ ਦੀ ਆ ਚੀਜ਼ ਘੁੰਮੀ ਜਾਊਗੀ, ਜਿਹੜੇ ਸਪੌਟਸ ਹੈਗੇ ਆ, ਜਿਵੇਂ ਰੈੱਡ ਸਪੌਟ ਹੈਗਾ, ਉਹ ਦੱਸ ਰਿਹਾ ਵੀ ਇੱਥੇ ਕੋਈ ਏਅਰਕ੍ਰਾਫਟ ਪ੍ਰੈਜ਼ੈਂਟ ਹੈਗਾ ਜੀ। ਓਕੇ, ਸੋ ਇਟ ਵਾਸ ਡਿਵੈਲਪਡ ਬਾਏ ਹੈਨਰਿਕ ਹਰਟਸ ਜੀ। ਓਕੇ, ਨੈਕਸਟ ਆ ਗਿਆ ਜੀ ਆਪਣੇ ਕੋਲ ਰੇਡੀਓਮੀਟਰ ਇਜ਼ ਐਕਚੁਅਲੀ ਦੀ ਇੰਸਟਰੂਮੈਂਟ ਵਿਚ ਮੈਜਰਸ ਹੀਟ ਰੇਡੀਏਸ਼ਨਸ। ਜਿਹੜੀਆਂ ਵੀ ਹੀਟ ਦੀਆਂ ਰੇਡੀਏਸ਼ਨਸ ਹੈ ਉਹਨਾਂ ਨੂੰ ਮੈਜਰ ਕਰਨ ਵਾਸਤੇ ਕੀ ਚੀਜ਼ ਯੂਜ਼ ਹੁੰਦੀ ਹੈ, ਰੇਡੀਓਮੀਟਰ ਯੂਜ਼ ਹੁੰਦਾ ਜੀ। ਓਕੇ, ਨੈਕਸਟ ਇਜ਼ ਓਕੇ, ਸੋ ਆਈ ਹੈਵ ਵਨ ਕੁਐਸਚਨ ਫॉर ਯੂ ਪੀਪਲ, ਵੀ ਜਿਹੜੀਆਂ ਸਨਰੇਜ਼ ਹੁੰਦੀਆਂ ਉਹਦੇ ਵਿੱਚੋਂ ਇੱਕ ਨਿਕਲਦੀਆਂ ਬਹੁਤ ਇੰਪੋਰਟੈਂਟ ਯੂਵੀ ਰੇਜ਼ ਨਿਕਲਦੀਆਂ ਜੀ। ਠੀਕ ਹੈ ਨਾ, ਸੋ ਜਿਹੜੀਆਂ ਯੂਵੀ ਰੇਜ਼ ਹੈ ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ ਐਕਚੁਅਲੀ ਜੀ, ਦੈਟ ਵਨ ਇਜ਼ ਏ, ਅਦਰ ਇਜ਼ ਬੀ, ਠੀਕ ਹੈ ਜੀ, ਅਦਰ ਇਜ਼ ਐਂਡ ਨੈਕਸਟ ਵਨ ਇਜ਼ ਸੀ। ਠੀਕ ਹੈ, ਸੋ ਕਿਸ ਤਰ੍ਹਾਂ ਦੀ ਜਿਹੜੀ ਯੂਵੀ ਰੇਜ਼ ਹੈ ਉਹ ਕੈਂਸਰ ਕਾਜ਼ਿੰਗ ਏਜੰਟਸ ਹੁੰਦੀਆਂ। ਸੋ ਆਪਣਾ ਆਂਸਰ ਕੀ ਹੋਊਗਾ ਜੀ, ਯੂਵੀ ਬੀ, ਅਲਟਰਾਵਾਇਲਟ ਬੀ ਟਾਈਪ ਦੀਆਂ ਜਿਹੜੀਆਂ ਰੇਜ਼ ਹੁੰਦੀਆਂ, ਥੀਸ ਆਰ ਐਕਚੁਅਲੀ ਦੀ ਮੇਨ ਸੋਰਸ ਆਫ ਕੈਂਸਰ ਕਾਜ਼ਿੰਗ ਥਰੂ ਰੇਡੀਏਸ਼ਨਸ। ਠੀਕ ਹੈ ਜੀ, next is our selenometer ਕੀ ਚੀਜ਼ ਹੈ ਜੀ, it is a device which is used to determine salinity of solutions, ਮਤਲਬ ਕਿ ਪਾਣੀ ਦੇ ਵਿੱਚ ਜਾਂ ਕਿਸੇ ਸੋਲੂਸ਼ਨ ਦੇ ਵਿੱਚ ਕਿੰਨਾ ਸਾਲਟ ਹੈ ਉਹਨੂੰ ਚੈੱਕ ਕਰਨ ਦੀ ਖਾਤਰ ਕੀ ਯੂਜ਼ ਹੁੰਦਾ ਜੀ, ਸੈਲੀਨੋਮੀਟਰ। ਠੀਕ ਹੈ ਜੀ, what it does, it actually checks the TDS ਦੀ ਫੁੱਲ ਫਾਰਮ ਕੀ ਹੈ ਜੀ, ਟੋਟਲ ਡਿਸੋਲਵਡ ਸਾਲਟਸ। ਬਈ ਬਹੁਤ ਇੰਪੋਰਟੈਂਟ ਚੀਜ਼ ਹੈ ਜੀ ਇਹ। ਠੀਕ ਹੈ, ਜਿਹੜਾ TDS ਆਫ ਡਰਿੰਕਿੰਗ ਵਾਟਰ ਹੈ ਇਹ 300 ਤੋਂ ਲੈਸ ਹੋਣਾ ਚਾਹੀਦਾ ਜੀ। ਠੀਕ ਹੈ, ਜਿਹੜੀ ਸਾਲਟਸ ਦੀ ਪ੍ਰੈਜ਼ੈਂਸ ਹੈਗੀ ਹੈ ਜੀ, ਜਿਹੜੀ ਸਾਲਟਸ ਜਿਹੜੇ ਪਾਣੀ ਦੇ ਵਿੱਚ ਜਾਂ ਕਿਸੇ ਹੋਰ ਸੋਲੂਸ਼ਨ ਦੇ ਵਿੱਚ ਹੈਗੇ ਉਹਨਾਂ ਨੂੰ ਮੈਜ਼ਰ ਕਿਵੇਂ ਕੀਤਾ ਜਾਂਦਾ ਹੈ, ppm ਤੋਂ, ਦੈਟ ਇਜ਼ ਪਾਰਟਸ ਪਰ ਮਿਲੀਅਨ ਜੀ। ਠੀਕ ਹੈ ਨਾ, ਸੋ ਵੀ ਆ ਤੁਹਾਡੇ ਸਾਹਮਣੇ ਜਿਹੜੀ ਡਾਇਗਰਾਮ ਹੈਗੀ ਹੈ ਦੈਟ ਇਜ਼ ਆਫ ਸੈਲੀਨੋਮੀਟਰ ਦੀ ਹੈ। ਇਹ ਜਦੋਂ ਆਪਾਂ ਕਿਤੇ ਆਰਓ ਜਦੋਂ ਵੀ ਲਾਉਣ ਆਉਂਦੇ ਨੇ ਆਪਣੇ ਘਰ 'ਚ ਆਪਾਂ ਆਮ ਦੇਖਿਆ ਹੋਊ, ਜਾਂ ਕਿਤੇ ਆਰਓ ਲਾਉਣ ਆਉਂਦੇ ਨੇ ਤਾਂ ਉਹਨਾਂ ਕੋਲ ਇਹ ਡਿਵਾਈਸ ਹੁੰਦੀ ਹੈਗੀ ਜੀ। ਠੀਕ ਹੈ, ਪੈਨਲ ਹੈ, ਇੰਡੀਕੇਟਰ, ਦੈਟ ਇਜ਼ ਪੁਸ਼ ਬਟਨ, ਜਦੋਂ ਦਬਾਇਆ ਜਾਂਦਾ ਤਾਂ ਇਹਨੂੰ ਐਂਡ ਦਿਸ ਪਾਰਟ ਨੂੰ ਆਪਾਂ ਇਹਨੂੰ ਸਬਮਰਜ ਕੀਤਾ ਜਾਂਦਾ ਪਾਣੀ ਦੇ ਵਿੱਚ। ਠੀਕ ਹੈ ਜੀ, ਉੱਥੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਕਿੰਨੇ ਸਾਲਟਸ ਹੈਗੇ ਨੇ। ਠੀਕ ਹੈ ਜੀ, ਸੋ ਜਿਹੜੇ ਗਰਾਊਂਡ ਵਾਟਰ ਜਿਹੜਾ ਹੈਗਾ ਇਟ ਬਿਕਮ ਸਾਲਟੀ ਡਿਊ ਟੂ ਦੀ ਪ੍ਰੈਜ਼ੈਂਸ ਆਫ ਸਾਲਟਸ ਆਫ ਸੋਡੀਅਮ ਐਂਡ ਮੈਗਨੀਸ਼ੀਅਮ। ਬਈ ਸੋਡੀਅਮ ਦਾ ਕੈਮੀਕਲ ਫਾਰਮੂਲਾ ਕੀ ਹੈ, ਦੈਟ ਇਜ਼ Na। ਠੀਕ ਹੈ, ਸੋਡੀਅਮ। ਠੀਕ ਹੈ ਜੀ, ਐਂਡ ਮੈਗਨੀਸ਼ੀਅਮ ਦਾ ਕੀ ਹੈਗਾ ਜੀ, Mg। ਕੈਮਿਸਟਰੀ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਲਿਖਦੇ ਹਾਂ ਜੀ। ਠੀਕ ਹੈ ਜੀ, ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ ਜਿਹੜਾ ਐਗਜ਼ਾਮਸ ਵਿੱਚ ਆ ਰਿਹਾ ਅੱਜ ਕੱਲ੍ਹ, ਹੈਵੀ ਮੈਟਲਸ ਜਿਹੜੇ ਹੈਗੇ ਆ ਲਾਈਕ ਆਰਸੈਨਿਕ ਹੋ ਗਿਆ ਜੀ, ਲੈਡ ਹੋ ਗਿਆ ਜੀ, ਯੂਰੇਨੀਅਮ ਹੋ ਗਿਆ, ਥੀਸ ਆਰ ਦੀ ਮੇਜਰ ਕਾਜ਼ ਆਫ ਕੈਂਸਰ ਇਨ ਨਾਰਦਰਨ ਇੰਡੀਆ। ਆਪਣੇ ਗਰਾਊਂਡ ਵਾਟਰ ਦੇ ਵਿੱਚ ਕਾਫੀ ਜ਼ਿਆਦਾ ਇਹ ਹੈਵੀ ਮੈਟਲਸ ਮਿਲ ਰਹੇ ਨੇ, ਜਿਹੜੇ ਵੀ ਕਿੱਥੋਂ ਆ ਰਹੇ ਨੇ, ਇਹ ਆ ਰਹੇ ਨੇ ਸਾਰੇ ਜਿੰਨੇ ਵੀ ਆਪਾਂ ਕੈਮੀਕਲਸ ਯੂਜ਼ ਕਰਦੇ ਹਾਂ ਆਪਣੀਆਂ ਫਸਲਾਂ ਨੂੰ ਉਗਾਉਣ ਦੇ ਲਈ, ਪੈਸਟੀਸਾਈਡਸ ਹੋ ਗਏ ਜੀ ਹੈ ਨਾ, ਜਿਸ ਤਰ੍ਹਾਂ ਕਿ ਇਹ ਸਾਰਿਆਂ ਤੋਂ ਵਿੱਚ ਕੀ ਇਹ ਮੇਨ ਐਲੀਮੈਂਟਸ ਹੁੰਦੇ ਨੇ, ਹੈਵੀ ਮੈਟਲਸ ਹੁੰਦੇ ਨੇ ਜਿਹੜੇ ਕਿ ਕਾਜ਼ ਕਰਦੇ ਨੇ ਕੈਂਸਰ। ਓਕੇ, ਨੈਕਸਟ ਇਜ਼ seismometer। ਇਹ ਵੀ ਬਹੁਤ ਇੰਪੋਰਟੈਂਟ ਹੈ ਜੀ, ਇਟ ਇਜ਼ ਯੂਜ਼ਡ ਫॉर ਰਿਕਾਰਡਿੰਗ ਦੀ ਇੰਟੈਂਸਿਟੀ ਐਂਡ ਓਰੀਜਨ ਆਫ ਅਰਥਕੁਏਕਸ ਜਾਂ ਅਰਥਕੁਏਕ ਸ਼ੌਕਸ ਜੀ। ਠੀਕ ਹੈ, ਜਿਹੜਾ ਸੈਂਟਰ ਹੁੰਦਾ ਜੀ ਜਿੱਥੇ ਮੇਨ ਸ਼ੌਕ ਜਿਹੜਾ ਅਰਥਕੁਏਕ ਸ਼ੁਰੂ ਹੁੰਦਾ ਉਹਨੂੰ ਕੀ ਕਹਿੰਦੇ ਜੀ ਆਪਾਂ, ਫੋਕਸ ਔਰ ਫੋਕਾਈ ਜੀ। ਠੀਕ ਹੈ ਨਾ, ਜਿਵੇਂ ਮੰਨ ਲਓ ਫੋਰ ਐਗਜ਼ਾਮਪਲ ਇੱਥੇ ਰਾਈਜ਼ ਹੋਇਆ ਜੀ ਅਰਥਕੁਏਕ, ਦੈਟ ਇਜ਼ ਫੋਕਸ। ਠੀਕ ਹੈ ਜੀ, ਅਰਥਕੁਏਕ ਵੀ ਇੱਦਾਂ ਮੰਨ ਲਓ ਇਹਦਾ ਇੰਪੈਕਟ ਆਪਾਂ ਇੱਦਾਂ ਡਰਾ ਕਰਦੇ ਹਾਂ ਵੀ ਜਿਵੇਂ ਆਹ ਮੰਨ ਲਓ ਇਸ ਤਰ੍ਹਾਂ ਨਾਲ ਵੱਧ ਰਿਹਾ ਹੈਗਾ ਅਰਥਕੁਏਕ,
ਤਾਂ ਆ ਜਿਹੜੇ ਸੈਂਟਰਸ ਆ ਗਏ, ਆਹ ਵਾਲੇ ਸੈਂਟਰਸ ਆ ਗਏ, ਇਹ ਕੀ ਨੇ? ਥੀਸ ਆਰ ਦੀ ਐਪੀ ਸੈਂਟਰਸ, ਜਿੱਥੇ ਇਹਦਾ ਇਫੈਕਟ ਸਾਰਿਆਂ ਨੂੰ ਵੱਧ ਪੈ ਰਿਹਾ ਜੀ, ਟਰਾਂਸਵਰਸ ਇਫੈਕਟ ਵੱਧ ਪੈ ਰਿਹਾ, ਇਹਨਾਂ ਨੂੰ ਕੀ ਕਹਿੰਦੇ ਆਪਾਂ? these centers are called epicenters। okay, so ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈ ਜੀ, ਸੁਨਾਮੀਜ਼ ਦਾ ਕੀ ਕਾਜ਼ ਹੈ? ਸੁਨਾਮੀ ਵੈਸੇ ਤਾਂ ਸਮੁੰਦਰ ਦੀਆਂ ਲਹਿਰਾਂ ਹੁੰਦੀਆਂ, ਬਟ ਕਿਉਂ ਕਾਜ਼ ਹੁੰਦੀਆਂ? these are caused by the earthquakes inside deep ocean floors। ਜਦੋਂ ਓਸ਼ਨ ਫਲੋਰ ਦੇ ਨੀਚੇ ਅਰਥਕੁਏਕ ਆ ਜਾਂਦਾ ਹੈ ਤਾਂ ਉਹ ਏਡੀਆਂ ਵੱਡੀਆਂ ਵੱਡੀਆਂ ਲਹਿਰਾਂ ਨੂੰ ਬਣਾ ਦਿੰਦਾ ਤੇ ਉਹਨੂੰ ਕੀ ਕਿਹਾ ਜਾਂਦਾ ਹੈ? ਸੁਨਾਮੀਜ਼ ਕਿਹਾ ਜਾਂਦਾ ਜੀ, ਠੀਕ ਹੈ। ਮੈਗਨੀਟਿਊਡ ਆਫ એનર્ਜੀ ਰਿਲੀਜ਼ਡ ਬਾय ਅਰਥਕੁਏਕ ਇਜ਼ ਮੈਜ਼ਰਡ ਬਾय ਰਿਕਟਰ ਸਕੇਲ। ਆ ਦੋ ਸਕੇਲਸ ਬਹੁਤ ਇੰਪੋਰਟੈਂਟ ਨੇ ਜੀ। ਰਿਕਟਰ ਸਕੇਲ ਹੈਗਾ ਜੀ, ਡੈਮੇਜ ਕੈਪੈਸਿਟੀ ਹੈਗੀ ਹੈ ਅਰਥਕੁਏਕ ਦੀ, ਉਹਨੂੰ ਮੈਜ਼ਰ ਕਿਵੇਂ ਕੀਤਾ ਜਾਂਦਾ ਹੈ? ਮਰਕੈਲੀਜ਼ ਸਕੇਲ। ਇਹਨੂੰ ਮਰਕੈਲੀ ਸਕੇਲ ਕਹਿੰਦੇ ਜੀ। ਆਪਾਂ ਸਿਰਫ ਜਸਟ ਇਹ ਰੱਟਾ ਲਾਉਣਾ ਜੀ ਇਸ ਚੀਜ਼ ਨੂੰ ਆਪਾਂ, ਠੀਕ ਹੈ। ਸੋ ਦਿਸ ਜਿਹੜੀ ਤੁਹਾਡੇ ਕੋਲ ਫਿਗਰ ਹੈਗੀ ਸਾਹਮਣੇ, ਦਿਸ ਇਜ਼ ਅਬਾਊਟ ਸੀਜ਼ਮੋਮੀਟਰ। ਨੈਕਸਟ ਸਲਾਈਡ ਇਜ਼ ਅਬਾਊਟ ਸਪੈਕਟ੍ਰੋਮੀਟਰ। ਸਪੈਕਟ੍ਰੋਮੀਟਰ equipped with calibrated scale to measure the position of spectral lines। ਠੀਕ ਹੈ ਜੀ, ਜਿਵੇਂ ਕਿ ਕਹਿ ਦਈਏ ਆਪਾਂ ਇਦਾਂ, ਆ ਤੁਹਾਡੇ ਕੋਲ ਸਾਹਮਣੇ ਡਾਇਗਰਾਮ ਹੈਗੀ ਜੇ ਇੱਕ ਸਪੈਕਟ੍ਰੋਮੀਟਰ ਦੀ, ਇਹਦੀ ਵਰਕਿੰਗ ਕਿਵੇਂ ਹੈ? ਆ ਦੇਖੋ ਤੁਹਾਡੇ ਸਾਹਮਣੇ ਦੀ ਵਰਕਿੰਗ ਹੈਗੀ ਹੈ ਜੀ, ਠੀਕ ਹੈ। ਆਪਾਂ ਕੀ ਕਰਦੇ ਆ, ਦੇਖੋ ਜੀ, ਹਰੇਕ ਸੋਲੂਸ਼ਨ ਦਾ ਅਲੱਗ-ਅਲੱਗ ਆਪਣੀਆਂ ਪ੍ਰੋਪਰਟੀਜ਼ ਹੁੰਦੀਆਂ। ਹਰੇਕ ਸੋਲੂਸ਼ਨ ਕੀ ਕਰਦਾ ਹੈ, ਜਦੋਂ ਲਾਈਟ ਸੋਰਸ ਉਹਦੇ ਤੇ ਪਾਇਆ ਜਾਂਦਾ ਹੈ, ਜਦੋਂ ਲਾਈਟ ਨੂੰ ਉਹਦੇ ਤੇ ਛੱਡਿਆ ਜਾਂਦਾ ਹੈ, ਕੰਟਰੋਲਡ ਫਾਰਮ ਦੇ ਵਿੱਚ ਛੱਡਿਆ ਜਾਂਦਾ, ਤਾਂ ਉਹ ਕਿਸੇ ਪਾਰਟੀਕੂਲਰ ਲਾਈਟ ਦੇ ਥਰੂ ਕੀ ਹੈ, ਉਹਦੀ ਜਿਹੜੀ ਰਿਫਰੈਕਸ਼ਨ ਕਾਜ਼ ਕਰਦਾ ਜੀ, ਉਹਦੀ ਰਿਫਰੈਕਸ਼ਨ, ਲਾਈਟ ਰਿਫਰੈਕਟ ਕਰਦਾ ਜੀ, ਰਿਫਰੈਕਟ, ਠੀਕ ਹੈ ਨਾ। ਸੋ ਉਸ ਰਿਫਰੈਕਸ਼ਨ ਦੇ ਬੇਸ ਤੇ ਕਿਹੜੀ ਪਾਰਟ ਲਾਈਟ, ਜਿਵੇਂ ਆਪਾਂ ਜਾਣਦੇ ਆ ਵੀ ਲਾਈਟ ਦੇ ਪਈ ਕਿੰਨੇ ਪਾਰਟ ਹੁੰਦੇ ਨੇ? 7 ਪਾਰਟ ਹੁੰਦੇ ਨੇ ਜੀ, ਠੀਕ ਹੈ ਜੀ। ਸੋ 7 ਪਾਰਟ ਵਿੱਚੋਂ ਕਿਹੜੇ ਪਾਰਟ ਨੂੰ ਰਿਫਰੈਕਟ ਕਰ ਰਿਹਾ ਹੈ, ਅਲੱਗ-ਅਲੱਗ ਸੋਲੂਸ਼ਨਸ ਕਰਦੇ ਆ। ਸੋ ਜੇ ਮੰਨ ਲਓ ਜੇ ਆਪਣੇ ਕੋਲੇ ਆਪਣੇ ਕੋਲੇ ਭਾਂਡੇ ਦੇ ਵਿੱਚ ਇੱਕ ਸੋਲੂਸ਼ਨ ਪਿਆ, ਉਹਦੇ ਚ 5-6 ਤਰ੍ਹਾਂ ਦੇ ਜਿਹੜੇ ਸੋਲੂਸ਼ਨਸ ਦਾ ਘੋਲ ਮਿਕਸਚਰ ਪਿਆ, ਤਾਂ ਆਪਾਂ ਦੇਖਣਾ ਹੋਵੇ ਵੀ ਕਿਹੜੇ-ਕਿਹੜੇ ਮਿਕਸਚਰਸ, ਕਿਹੜੇ-ਕਿਹੜੇ ਸੋਲੂਸ਼ਨਸ ਇਸ ਵਿੱਚ ਹੈਗੇ, ਤਾਂ ਆਪਾਂ ਸਿੰਪਲੀ ਦਾ ਕੀ ਕਰਾਂਗੇ? ਸਪੈਕਟ੍ਰੋਮੀਟਰ ਦੇ ਥਰੂ ਆਪਾਂ ਇਹਨੂੰ ਕੱਢ ਦਿਆਂਗੇ, ਤਾਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਿਹੜਾ-ਕਿਹੜਾ ਇਹਦੇ ਵਿੱਚ ਸੋਲੂਸ਼ਨ ਪ੍ਰੈਜ਼ੈਂਟ ਹੈਗੇ ਜੀ, ਠੀਕ ਹੈ ਨਾ। ਐਂਡ ਫਿਜ਼ਿਕਸ ਦੇ ਵਿੱਚ ਵੀ ਇਹ ਲੈਂਸ ਅਤੇ ਪ੍ਰਿਜ਼ਮ ਮੇਕਿੰਗ ਦੇ ਵਿੱਚ ਬਹੁਤ ਕੰਮ ਆਉਂਦੀ ਜੀ ਸਪੈਕਟ੍ਰੋਮੀਟਰੀ। ਨੈਕਸਟ ਜੀ ਸਫੀਰੋਮੀਟਰ। ਜਦੋਂ ਦੇਖੋ ਜੀ ਸਫੀਰੋਮੀਟਰ ਕੀ ਚੀਜ਼ ਹੈ, ਜਦੋਂ ਕਿ ਗੋਲ ਬਿਲਡਿੰਗ ਬਣਾਉਣੀ ਹੋਵੇ ਜਾਂ ਕੋਈ ਗੋਲ ਚੀਜ਼ ਬਣਾਉਣੀ ਹੋਵੇ, ਆਪਾਂ ਆਰਕੀਟੈਕਚਰ ਦੇ ਵਿੱਚ ਬਣਾਉਣੀ ਹੋਵੇ, ਤਾਂ ਆਪਾਂ ਨੂੰ ਕੀ ਚੀਜ਼ ਯੂਜ਼ ਹੁੰਦੀ? ਦੈਟ ਇਜ਼ ਸਫੀਰੋਮੀਟਰ, ਠੀਕ ਹੈ। ਸੋ ਸਫੀਰੋਮੀਟਰ ਇਜ਼ ਅ ਡਿਵਾਈਸ ਵਿਚ ਮੈਜਰਸ ਕਰਵੇਚਰ ਆਫ ਸਫੈਰੀਕਲ ਆਬਜੈਕਟਸ। ਬਈ ਸਫੈਰੀਕਲ ਆਬਜੈਕਟਸ ਕਿਹੜੇ ਹੁੰਦੇ ਆ? ਜਿਹੜੇ ਗੋਲ ਆਬਜੈਕਟਸ ਹੁੰਦੇ ਨੇ, ਉਹਨਾਂ ਦਾ ਕਰਵੇਚਰ ਮਾਪਣ ਦੇ ਲਈ ਕਿਹੜੀ ਚੀਜ਼ ਯੂਜ਼ ਹੁੰਦੀ ਹੈ ਜੀ? ਸਫੀਰੋਮੀਟਰ। ਨੈਕਸਟ ਇਜ਼ ਵੀ ਸਫਿਗਮੈਨੋਮੀਟਰ। ਦਿਸ ਇਜ਼ ਅ ਮੈਡੀਕਲ ਡਿਵਾਈਸ। ਬਈ ਇਹ ਕੀ ਕਾਦੇ ਵਾਸਤੇ ਯੂਜ਼ ਹੁੰਦੀ ਹੈ ਜੀ? ਇਹ ਇਟ ਮੈਜਰਸ ਬਲੱਡ ਪ੍ਰੈਸ਼ਰ, ਠੀਕ ਹੈ ਜੀ। ਸੋ ਨਾਰਮਲ ਬੀਪੀ ਕਿਹੜਾ ਜੀ ਆਪਣੇ ਹਿਊਮਨਸ ਦਾ ਕਿੰਨਾ ਹੁੰਦਾ ਹੈ? 120/80 mm ਮਰਕਰੀ। HG ਸਟੈਂਡਸ ਫॉर ਮਰਕਰੀ। ਨੈਕਸਟ ਇਜ਼ ਬਈ ਜੀ, ਨੈਕਸਟ ਕਿਹੜਾ ਜੀ? ਸਟੈਥੋਸਕੋਪ, ਠੀਕ ਹੈ। ਇਟ ਇਜ਼ ਯੂਜ਼ਡ ਬਾय ਡਾਕਟਰਸ ਟੂ ਹੀਅਰ ਐਂਡ ਐਨਾਲਾਈਜ਼ ਹਾਰਟ ਐਂਡ ਲੰਗ ਸਾਊਂਡਸ, ਠੀਕ ਹੈ ਜੀ। ਆਪਾਂ ਜਿਵੇਂ ਪਤਾ ਪਿਕਚਰ ਦੇ ਵਿੱਚ ਆਪਾਂ ਦੇਖਿਆ ਸਟੈਥੋਸਕੋਪ ਕਾਹਦੇ ਯੂਜ਼ ਹੁੰਦਾ ਜੀ? ਇਹ ਹਾਰਟ ਅਤੇ ਲੰਗ ਸਾਊਂਡਸ ਦੇਖਣ ਵਾਸਤੇ, ਸੁਣਨ ਵਾਸਤੇ ਇਹ ਡਾਕਟਰਸ ਯੂਜ਼ ਕਰਦੇ ਜੀ, ਠੀਕ ਹੈ। ਸੋ ਨੈਕਸਟ ਕੁਐਸਚਨ ਆਪਣੇ ਕੋਲ ਹੈਗਾ ਜੀ, ਹਿਊਮਨ ਹਾਰਟ ਜਿਹੜਾ ਹੈਗਾ ਇਟ ਬੀਟਸ ਐਟ ਰੇਟ ਆਫ 72 ਟਾਈਮਸ ਪਰ ਮਿੰਟ, ਠੀਕ ਹੈ। ਤੇ ਜਿਹੜਾ ਬੱਚਿਆਂ ਦਾ ਹਾਰਟ ਹੈ ਇਹ 140 ਟਾਈਮਸ ਪਰ ਮਿੰਟ ਤੱਕ ਵੀ ਇਹ ਬੀਟ ਕਰਦਾ ਜੀ, ਠੀਕ ਹੈ। ਸੋ ਇਟ ਇਜ਼ ਐਨ ਇੰਪੋਰਟੈਂਟ ਕੁਐਸਚਨ। ਨੈਕਸਟ ਕੁਐਸਚਨ ਇਜ਼ ਟੈਕੋਮੀਟਰ। ਟੈਕੋਮੀਟਰ ਕੀ ਚੀਜ਼ ਹੈ ਜੀ? ਐਕਚੁਅਲੀ ਇਟ ਇਜ਼ ਅ ਡਿਵਾਈਸ ਵਿਚ ਇਜ਼ ਯੂਜ਼ਡ ਟੂ ਡਿਟਰਮਾਈਨ ਸਪੀਡ, ਸਪੈਸ਼ਲੀ ਦੀ ਰੋਟੇਸ਼ਨਲ ਸਪੀਡ ਆਫ ਸ਼ਾਫਟ, ਠੀਕ ਹੈ ਨਾ। ਜਿਹੜੇ ਆਪਣੇ ਇੰਜਨ ਦੇ ਵਿੱਚ ਸ਼ਾਫਟ ਹੁੰਦੀ ਹੈ ਜੀ, ਉਹ ਰੋਟੇਟ ਕਰਦੀ ਹੈ, ਜਦੋਂ ਉਹਦੀ ਦੇਖਣ ਵਾਸਤੇ ਜਿਹੜੀ ਸਪੀਡ ਹੈਗੀ ਹੈ, ਰੋਟੇਸ਼ਨਲ ਸਪੀਡ ਹੈਗੀ ਹੈ, ਉਹਦੇ ਵਾਸਤੇ ਕੀ ਟੈਕੋਮੀਟਰ ਯੂਜ਼ ਹੁੰਦਾ, ਠੀਕ ਹੈ ਜੀ। ਟੈਕੋਮੀਟਰ ਐਕਚੁਅਲੀ ਜਿਹੜਾ ਇਹਦੀ ਮੈਜ਼ਰਮੈਂਟਸ ਹੈਗੀਆਂ, ਆਪਾਂ ਆਪਣੇ ਵਹੀਕਲਸ ਤੇ ਵੀ ਦੇਖਿਆ, ਆਪਣੇ ਬਾਈਕਸ ਤੇ ਜਾਂ ਕਾਰ ਦੇ ਵਿੱਚ ਵੀ ਲੱਗਿਆ ਹੁੰਦਾ, ਦੈਟ ਇਜ਼ ਟੈਕੋਮੀਟਰ, ਠੀਕ ਹੈ। ਟੈਕੋਮੀਟਰ ਦੇ ਜਿਹੜੀ ਵੀ ਰੀਡਿੰਗਸ ਹੈਗੀਆਂ ਉਹ ਕਿਵੇਂ ਹੁੰਦੀਆਂ? ਰਾਉਂਡਸ ਪਰ ਮਿੰਟ, ਠੀਕ ਹੈ ਜੀ। ਫॉर एग्जांपल ਜਿਹੜਾ ਓਡੋਮੀਟਰ ਹੈ ਜਾਂ ਦੂਸਰੀ ਆਪਾਂ ਕਹਿ ਦਈਏ ਸਪੀਡੋਮੀਟਰ ਹੈਗਾ, ਆਪਣੇ ਬਾਕੀ ਵਹੀਕਲ 'ਚ ਲੱਗਿਆ ਹੁੰਦਾ ਜੀ, ਉਹ ਯੂਜ਼ ਕਰਦੇ ਆਪਾਂ ਉਹਨੂੰ ਸਪੀਡ ਮਾਪਣ ਦੀ ਖਾਤਰ, ਵੀ ਸਪੀਡ ਕਿੰਨੇ ਕਿਲੋਮੀਟਰ ਪਰ ਆਵਰ ਤੇ ਚੀਜ਼ ਜਾ ਰਹੀ ਹੈ। ਬਟ ਬੋਟਸ ਵਿੱਚ ਅਤੇ ਐਰੋਪਲੇਨਸ ਦੇ ਵਿੱਚ ਟਾਇਰਸ ਨਹੀਂ ਹੁੰਦੇਗੇ, ਜਾਂ ਜਦੋਂ ਫਲਾਈ ਕਰਦੇ ਜਾਂ ਜਦੋਂ ਬੋਟ ਮੂਵ ਕਰਦੀ ਹੈ ਉਹਨਾਂ ਕੋਲੇ ਕੋਈ ਚੀਜ਼ ਨਹੀਂ ਹੁੰਦੀ। ਤਾਂ ਉਹ ਜਦੋਂ ਇੰਜਨ ਦੇ ਜਿਹੜੇ ਰਾਉਂਡਸ ਪਰ ਮਿੰਟ ਹੈ ਉੱਥੋਂ ਹੀ ਪਤਾ ਕਰਦੇ ਆ ਵੀ ਉਹਦੀ ਸਪੀਡ ਕਿੰਨੀ ਹੈਗੀ ਹੈ ਤੇ ਉਹਨੇ ਕਿੰਨਾ ਡਿਸਟੈਂਸ ਮਾਪਿਆ ਜੀ, ਓਕੇ। ਨੈਕਸਟ ਟੈਲੀਸਕੋਪ। ਟੈਲੀਸਕੋਪ ਵੀ ਬਹੁਤ ਐਫੀਸ਼ੀਐਂਟ ਡਿਵਾਈਸ ਹੈ ਟੂ ਯੂਜ਼, ਇਟ ਇਜ਼ ਯੂਜ਼ਡ ਟੂ ਸੀ ਦੀ ਆਬਜੈਕਟਸ, ਡਿਸਟੈਂਸ ਆਬਜੈਕਟਸ ਇਨ ਸਪੇਸ, ਠੀਕ ਹੈ ਜੀ। ਜਿਹਨੇ ਪਹਿਲਾਂ ਡਿਵੈਲਪ ਕੀਤਾ ਸੀਗਾ ਟੈਲੀਸਕੋਪ, ਦਾ ਪਰਸਨ ਦਾ ਕੀ ਨਾਮ ਸੀਗਾ ਜੀ? ਹੈਂਜ਼ ਲਾਈਪਰਸ਼ੇ, ਠੀਕ ਹੈ। ਅੱਜ ਦੀ ਡੇਟ ਵਿੱਚ ਵੀ ਇੱਕ ਬਹੁਤ ਇੰਪੋਰਟੈਂਟ ਕੁਐਸਚਨ ਹੈਗਾ ਵੀ ਜੇਮਸ ਵੈਬ ਟੈਲੀਸਕੋਪ ਹੈ ਜਿਹੜਾ ਕਿ ਨਾਸਾ ਨੇ ਬਣਾਇਆ ਹੋਇਆ ਹੈਗਾ ਯੂਰਪੀਅਨ ਏਜੰਸੀਜ਼ ਦੀ ਹੈਲਪ ਨਾਲ, ਦਿਸ ਇਜ਼ ਦੀ ਮੋਸਟ ਪਾਵਰਫੁਲ ਟੈਲੀਸਕੋਪ ਔਨ ਅਰਥ ਟਿਲ ਨਾਓ ਜੀ, ਠੀਕ ਹੈ। ਨੈਕਸਟ ਇਜ਼ ਵੋਲਟਮੀਟਰ। ਵੋਲਟਮੀਟਰ ਕੀ ਚੀਜ਼ ਹੈ ਜੀ? ਇਟ ਇਜ਼ a device which is used to determine potential differences between 2 points in an electric circuit,
ठीक है जी। SI यूनिट ਜਿਹੜਾ ਹੈਗਾ ਜੀ ਪੋਟੈਂਸ਼ੀਅਲ ਡਿਫਰੈਂਸਸ ਦਾ ਕੀ ਹੈ ਉਹ, that is ਵੋਲਟ, ਤੇ ਇਹਨੂੰ ਸਿੰਬਲ ਕਿਵੇਂ ਦਿੱਤਾ ਗਿਆ ਜੀ, V ਤੋਂ ਦਾ ਸਿੰਬਲ ਦਿੱਤਾ ਗਿਆ। ਓਕੇ, ਨੈਕਸਟ ਇਜ਼ ਓਡੋਮੀਟਰ। ਓਡੋਮੀਟਰ ਇਜ਼ ਐਕਚੁਅਲੀ ਆ ਰੇਨ ਗੌਜ। ਰੇਨ ਗੌਜ ਕੀ ਹੈ ਬਈ, ਇਸ ਇੱਕ ਤਰ੍ਹਾਂ ਦੇ ਇੱਕ ਕੰਟੇਨਰ ਹੁੰਦਾ ਹੈ ਜਿਸ ਨੂੰ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਟੰਗ ਦਿੱਤਾ ਜਾਂਦਾ ਹੈ, ਠੀਕ ਹੈ, ਐਂਡ ਇਟ ਇਜ਼ ਯੂਜ਼ਡ ਟੂ ਮੈਜਰ ਰੇਨਫਾਲ ਇਨ ਪਾਰਟੀਕੂਲਰ ਏਰੀਆ। ਠੀਕ ਹੈ ਜੀ, ਰੇਨਫਾਲ ਨੂੰ ਮੈਜਰ ਕਰਨ ਦੇ ਲਈ ਕਿਹੜੀ ਕਿਹੜੀ ਕੁਆਂਟੀਟੀ ਯੂਜ਼ ਹੁੰਦੀ ਹੈ ਜੀ, ਸੈਂਟੀਮੀਟਰ ਐਂਡ mm, means ke millimeter. So thanks a lot friends. In our next lecture based on science questions we will concentrate on various diseases and disease causing agents, ਜਾਂ ਆਪਣੀਆਂ ਜਿੰਨੀਆਂ ਵੀ ਡਿਜ਼ੀਜ਼ਸ ਹੁੰਦੀਆਂ ਜਿਸ ਮੈਲਨਿਊਟ੍ਰੀਸ਼ਨ ਕਰਕੇ ਹੁੰਦੀਆਂ ਉਹਦੇ ਬਾਰੇ ਆਪਾਂ ਡਿਸਕਸ ਕਰਾਂਗੇ। ਵਿਟਾਮਿਨਸ ਕਰਕੇ ਕੋਈ ਡਿਜ਼ੀਜ਼ਸ ਹੁੰਦੀਆਂ, ਜਾਂ ਪ੍ਰੋਟੀਨ ਦੀ ਡੈਫੀਸ਼ੀਐਂਸੀ ਕਰਕੇ, ਜਾਂ ਕਿਸੇ ਵੀ ਚੀਜ਼ ਕਰਕੇ ਕੋਈ ਵੀ ਡੈਫੀਸ਼ੀਐਂਸੀ ਕਰਕੇ ਡਿਜ਼ੀਜ਼ਸ ਹੁੰਦੀ, ਤਾਂ ਆਪਾਂ ਉਹਨਾਂ ਬਾਰੇ ਨੈਕਸਟ ਲੈਕਚਰ 'ਚ ਕਰਾਂਗੇ। ਸੋ ਕਾਈਂਡਲੀ ਸਬਸਕ੍ਰਾਈਬ ਅਵਰ ਚੈਨਲ ਐਂਡ please do not forget to tap the bell icon for new updates. Thanks a lot ji.